GLS Solicitors is led by award-winning solicitor Harjap Singh Bhangal. GLS Solicitors, when the experts need an expert. ਇੱਕ 24 ਸਾਲ ਦਾ ਮੁੰਡਾ ਇੰਡੀਆ ਤੋਂ ਆਇਆ ਸਟੂਡੈਂਟ ਵੀਜ਼ੇ ਤੇ ਯੁਵਰਾਜਪ੍ਰੀਤ ਨੂੰ 10.5 ਸਾਲ ਦੀ ਕੈਦ ਹੋਈ ਹੈ ਕੈਨੇਡਾ ਦੇ ਵਿੱਚ ਕਿਉਂਕਿ ਜੀ ਉਹ ਟਰੱਕ 'ਚ ਕੈਨੇਡਾ ਨੂੰ 100 ਕਿਲੋਗ੍ਰਾਮ ਕੋਕੇਨ ਦਾ ਲੈ ਕੇ ਆ ਰਿਹਾ ਸੀ। ਇੰਡੀਆ ਵਿੱਚ ਬੈਠੇ ਬੈਠੇ ਕੈਨੇਡਾ ਦਾ ਨਾਂ ਲੈ ਕੇ ਰੁਪਈਆਂ ਤੇ ਡਾਲਰਾਂ 'ਚ ਨੋਟ ਛਾਪਦੇ ਕਿਸ ਤਰ੍ਹਾਂ ਸਕੀਮ ਤੁਹਾਨੂੰ ਦੱਸਦਾ। ਦੇਖੋ 2 ਲੋਕ ਫੜੇ ਗਏ ਜੀ ਬਿਹਾਰ ਤੋਂ। ਇੱਕ ਇੰਡੀਅਨ ਮੁੰਡਾ ਜੋ ਕਿ ਅਮਰੀਕਾ ਗਿਆ ਸੀ ਜੀ, ਉਹਨੂੰ 51 ਮਹੀਨਿਆਂ ਦੀ ਜੇਲ੍ਹ ਹੋਈ ਆ, ਨਾਲੇ ਡਿਪੋਰਟ ਦੇ ਆਰਡਰ ਲੱਗੇ ਆ ਜੀ। ਹੁਣ ਇੱਕ ਤੀਵੀਂ ਤੋਂ $1.5 ਲੱਖ ਦੀ ਫਰੋਡ ਕੀਤਾ ਤੇ ਰਲ ਮਿਲਾ ਕੇ ਸਿਆਣਿਆਂ ਤੋਂ ਬਜ਼ੁਰਗਾਂ ਤੋਂ ਅਮਰੀਕਨਾਂ ਤੋਂ $1.2 ਮਿਲੀਅਨ ਜੋ ਕਿ $12 ਲੱਖ ਹੈਗਾ ਅਮਰੀਕਨ ਉਹ ਉਹਨਾਂ ਨੇ ਕੀਤਾ ਜੀ। 19 ਸਾਲ ਦੀ ਲੜਕੀ ਆ ਜੋ ਹੈਗੀ ਇੰਡੀਆ ਤੋਂ ਆਈ ਸੀ ਆਪਣੇ ਹਸਬੈਂਡ ਦੇ ਨਾਲ ਤੇ ਜੀ ਇਹਨੂੰ ਛੁਰੇ ਦੇ ਨਾਲ ਚਾਕੂ ਦੇ ਨਾਲ ਇਹਦੀ ਹੱਤਿਆ ਕੀਤੀ ਗਈ। ਇੱਕ 28 ਸਾਲ ਦੇ ਬੰਦੇ ਨੇ, ਬੰਦਾ ਤਾਂ ਆਪਾਂ ਬਹੁਤ ਲੂਸਲੀ ਯੂਜ਼ ਕਰੀਦਾ, ਦਰਿੰਦਾ ਕਹਿ ਸਕਦੇ ਹਾਂ। ਇਹ ਜੀ ਕੀ ਕੀਤਾ ਜੀ, ਇਨ 2020 'ਚ ਇੱਕ 16 ਸਾਲ ਦੀ ਲੜਕੀ ਨੂੰ ਇਹਦਾ ਬਲਾਤਕਾਰ ਕੀਤਾ ਲੜਕੀ ਦਾ। ਇੱਕ ਜੀ ਜੋ ਹੈਗਾ ਫਰਨੀਚਰ ਵੇਚਣ ਵਾਲਾ ਬੰਦਾ ਆਸਿਫ ਸਾਬਰ 35 ਸਾਲਾਂ ਦਾ, ਇਹ ਜੀ ਦੂਜਿਆਂ ਫਰੈਂਡਾਂ ਦੇ ਬਿਹਾਫ ਤੇ ਡਰਾਈਵਿੰਗ ਟੈਸਟ ਬੈਠਣ ਲੱਗ ਪਿਆ। ਹਾਂਜੀ, ਵੈਲਕਮ ਟੂ ਦ ਸ਼ੋ। ਤੁਹਾਨੂੰ ਪਤਾ ਕਿ ਪਿਛਲੇ ਕੁਝ ਹਫ਼ਤਿਆਂ ਤੋਂ last few months we've been doing Desi Crimewatch and today's Desi Crimewatch is a bit different. So it's totally different than Desi Crimewatch because usually we concentrate on Desi crime in the UK. But ਅੱਜ ਦੀ ਜੋ ਹੈਗੀ ਆ Desi Crimewatch ਆਪਾਂ we're going international due to popular demand. Since we started Desi Crimewatch, we just thought there was enough crime going on in the UK by Desis, but because we've started, we had so many emails flooding from all over the world, Australia ਤੋਂ Canada, America, New Zealand, ਉੱਥੋਂ ਕਿ ਜੀ ਨਹੀਂ ਸਾਡੇ ਮੁਲਕਾਂ 'ਚ ਵੀ ਹੁੰਦਾ ਆ ਤਾਂ ਤੁਸੀਂ ਦੱਸੋ ਜੀ ਹੋ ਰਿਹਾ। So what we're going to do is we're going to bring you stories from all over the world. Today we've got stories from Canada, we've got stories from India even, we've got stories from the UK, we've got stories from all over the world. So sit back, get to know what's going on in your community, get to know where the Desis are doing a crime, recognize them and beware of them and be ready to call them out because these people live amongst you. They pretend to be one of you. They pretend to be community members, respectable people, but in reality they're far from that, and they're criminals and who are polluting our community, polluting your community and giving the rest of us, putting the rest of us in a bad light. Shouldn't be the case, but it always is. So especially in today's times. So ਆਪਾਂ ਨੂੰ ਦੇਖਣਾ ਚਾਹੀਦਾ ਕਿ ਇਹ ਬੰਦੇ ਕੌਣ ਹੈ ਜੋ ਕ੍ਰਾਈਮ ਕਰਦੇ ਆ, ਇਹਨਾਂ ਨੂੰ ਪਛਾਣੋ। ਸਾਡੇ 'ਚੋਂ ਕੋਈ ਆ, ਇਹ ਸਾਡੇ ਕਮਿਊਨਿਟੀ 'ਚ ਹੀ ਰਹਿੰਦੇ ਆ, ਇਹ ਸਾਡੇ 'ਚ ਭਲੇ ਬਣਦੇ ਆ, ਭੋਲੇ ਬਣਦੇ ਆ, ਇੱਜ਼ਤਦਾਰ ਬਣਦੇ ਆ, ਪਰ ਐਕਚੁਅਲੀ ਇਹ ਹੈਗੇ ਆ ਦਰਿੰਦੇ ਐਂਡ ਇਹ ਕ੍ਰਿਮੀਨਲ ਆ ਐਂਡ ਇਹ ਸਾਡੀ ਕਮਿਊਨਿਟੀ ਦਾ ਨਾਂ ਥੱਲੇ ਕਰਦੇ ਆ, ਬਦਨਾਮ ਕਰਦੇ, ਉਹਦੇ ਕਰਕੇ ਸਾਨੂੰ ਪ੍ਰੋਬਲਮ ਆਉਂਦੀਆਂ ਕਿਉਂਕਿ ਫਿਰ ਜਦੋਂ ਤੁਹਾਡੇ ਕਮਿਊਨਿਟੀ 'ਚੋਂ ਕਈ ਬੰਦੇ ਇੱਦਾਂ ਕ੍ਰਾਈਮ ਕਰਨ ਲੱਗ ਜਾਂਦੇ ਫਿਰ ਸਾਰੀ ਕਮਿਊਨਿਟੀ 'ਤੇ ਦਾਗ ਲੱਗ ਜਾਂਦਾ, ਫਿਰ ਸਾਰਿਆਂ ਨੂੰ ਟੇਢੀ ਅੱਖ ਨਾਲ ਦੇਖਣ ਲੱਗ ਜਾਂਦੀ ਸਰਕਾਰ। ਸੋ ਆਪਾਂ ਬੈਠੋ, ਚਾਹ ਪੀਓ ਅਤੇ ਹੁਣ ਦੇਖੀਏ ਦੇਸੀ ਕ੍ਰਾਈਮਵਾਚ ਇੰਟਰਨੈਸ਼ਨਲ ਦੇ ਵਿੱਚ ਕੀ ਹੋ ਰਿਹਾ। ਸੋ ਜੀ ਸਾਡਾ ਪਹਿਲਾ ਕੇਸ ਜੋ ਹੈਗਾ ਆ ਬਰੈਂਪਟਨ ਤੋਂ ਕੈਨੇਡਾ, ਬਰੈਂਪਟਨ ਵਿੱਚ ਮੁੰਡਾ ਰਹਿੰਦਾ ਹੈ। ਦੇਖ ਲਓ ਜੀ ਬਰੈਂਪਟਨ ਵਿੱਚ ਮੁੰਡਾ ਕੀ ਕਰਦਾ। ਇੱਕ 24 ਸਾਲ ਦਾ ਮੁੰਡਾ ਇੰਡੀਆ ਤੋਂ ਆਇਆ ਸਟੂਡੈਂਟ ਵੀਜ਼ੇ ਤੇ ਯੁਵਰਾਜਪ੍ਰੀਤ ਨੂੰ 10.5 ਸਾਲ ਦੀ ਕੈਦ ਹੋਈ ਹੈ ਕੈਨੇਡਾ ਦੇ ਵਿੱਚ ਕਿਉਂਕਿ ਜੀ ਉਹ ਟਰੱਕ 'ਚ ਕੈਨੇਡਾ ਨੂੰ 100 ਕਿਲੋਗ੍ਰਾਮ ਕੋਕੇਨ ਦਾ ਲੈ ਕੇ ਆ ਰਿਹਾ ਸੀ। ਹੁਣ ਜੀ 100 ਕਿਲੋਗ੍ਰਾਮ ਬੰਡਲਾਂ ਦੇ ਵਿੱਚ ਪਾ ਕੇ 5 ਡਫਲ ਬੈਗਾਂ 'ਚ ਪਾਏ ਹੋ ਸੀਗੇ। ਡਫਲ ਬੈਗ ਜਿਹੜਾ ਹੱਥ 'ਚ ਫੜੀਦਾ ਜਿੱਦਾਂ ਜਿਮ ਨੂੰ ਜਾਈਦਾ ਉਹ ਬੈਗ, ਸੋ ਉਹਦੇ 'ਚ ਪਾ ਕੇ ਜੀ ਆਪਣੇ ਟਰੱਕ ਦੇ ਵਿੱਚ ਲੈ ਕੇ ਜਾ ਰਿਹਾ ਸੀਗਾ ਅਤੇ ਉਹਨੂੰ ਫੜਿਆ ਗਿਆ ਜੀ 2021 'ਚ ਫੜਿਆ ਗਿਆ। ਹੁਣ ਸਜ਼ਾ ਹੋਈ ਇਹਨੂੰ 10.5 ਸਾਲ ਦੀ
ਜੋ ਇਹਨੂੰ ਹੋਈ ਹੈ। ਇਹ ਜੱਜ ਨੇ ਇਹਨੂੰ ਸਜ਼ਾ ਦਿੰਦੇ ਕਿਹਾ ਕਿ ਜੀ ਤੂੰ ਜੋ ਕੈਨੇਡਾ ਦੀ ਹੌਸਪਿਟੈਲਿਟੀ ਆ, ਕੈਨੇਡਾ ਨੇ ਜੋ ਤੈਨੂੰ ਸਵਾਗਤ ਕੀਤਾ ਆ, ਤੁਹਾਨੂੰ ਇੱਕ ਕਿਸਮ ਦਾ ਵੀਜ਼ਾ ਦਿੱਤਾ ਆ, ਤੁਹਾਨੂੰ ਵੈਲਕਮ ਕੀਤਾ, ਉਹਦਾ ਤੂੰ ਬਹੁਤ ਮਿਸਯੂਜ਼ ਕੀਤਾ। ਕਿ ਨਾਲੇ ਦੇਖਿਆ ਜਾਵੇ ਜੀ ਕਿ 24 ਸਾਲ ਦੀ ਉਮਰ ਹੀ ਕਿਆ ਹੁੰਦੀ ਹੈ ਉਸ ਵੇਲੇ ਜਦੋਂ ਇਹ ਫੜਿਆ ਗਿਆ 21 'ਚ, 24 ਦਾ ਤਾਂ ਹੁਣ ਹੋਇਆ, ਅਤੇ ਕਿੰਨੀ ਇਹਦੀ ਉਮਰ ਹੋ, 21 ਸਾਲਾਂ ਦੀ ਹੋ ਗਈ। ਸਟੂਡੈਂਟ ਵੀਜ਼ੇ 'ਤੇ ਗਿਆ। ਤਾਂ ਜੀ ਇਹ ਸੀਗਾ ਜੀ ਕਿ ਪੁਲਿਸ ਇਨਵੈਸਟੀਗੇਟ ਕਰਦੀ ਸੀ ਇੱਕ ਗਰੋਹ ਨੂੰ ਜਿਹੜੇ ਟਰੱਕਾਂ ਨੂੰ ਯੂਜ਼ ਕਰਦੀ ਸੀ ਡਰੱਗ ਕਰਨ ਲਈ, ਮੂਵ ਕਰਨ ਲਈ। ਅਤੇ ਬ੍ਰੈਂਟਫੋਰਡ ਪੁਲਿਸ ਜਿਹੜੀ ਹੈਗੀ ਆ, ਉਹਨਾਂ ਨੇ ਜੀ ਗੈਂਗ ਇੱਕ ਸੀਗੀ ਮਿਲਟਨ ਜਾਂ ਮਿਸਵਾਗਾ ਦੇ ਵਿੱਚ ਜੋ ਕਨੈਕਸ਼ਨ ਦੇ ਨਾਲ ਸੀ, ਉਹਨਾਂ ਨੇ ਇਹਨੂੰ ਵਹੀਕਲ ਸਟਾਪ ਕਰ ਲਿਆ। ਸਟਾਪ ਕਰਕੇ ਜੀ 100 ਕਿਲੋ ਇਹਦੇ ਕੋਲ ਕੋਕੇਨ ਦੀ ਲੱਭੀ, ਜੋ ਕਿ ਉਹਦੀ ਵੈਲਿਊ 12 ਮਿਲੀਅਨ ਕੈਨੇਡੀਅਨ ਡਾਲਰ ਸੀ। ਸੋ 120 ਲੱਖ ਕੈਨੇਡੀਅਨ ਡਾਲਰ ਦੀ ਵੈਲਿਊ ਦੀ ਡਰੱਗ ਸੀ। ਅਤੇ ਸਾਡਾ ਜੀ ਜਗਰਾਜਪ੍ਰੀਤ ਐਵੇਂ ਰਿਕਾਰਡ ਲਾ ਕੇ ਟਰੱਕ 'ਚ ਚਮਕੀਲੇ ਬਾਈ ਦੇ ਅਤੇ ਚਲਾਉਂਦਾ ਫਿਰਦਾ ਸੀ। ਸੋਚਿਆ ਸੀ ਸ਼ਾਇਦ ਮੈਂ ਕਰ ਹੀ ਲਊਂ। 10.5 ਸਾਲ ਦੀ ਜੇਲ੍ਹ ਹੋਈ। ਜਦੋਂ ਇਹਨੂੰ ਜੇਲ੍ਹ ਕੀਤੀ ਗਈ ਅਤੇ ਜੀ ਅੰਗਰੇਜ਼ੀ ਤਾਂ ਆਉਂਦੀ ਨਹੀਂ ਸੀ ਇਹਨੂੰ, ਪੰਜਾਬੀ ਇੰਟਰਪ੍ਰੀਟਰ ਦੇ ਥਰੂ ਕਹਿੰਦਾ ਜੀ ਮੈਂ ਗਾਹਾਂ ਨੂੰ ਨਾ ਕਰੂੰਗਾ ਜੀ, ਅਤੇ ਮੈਂ ਹੁਣ ਬੜਾ ਧਿਆਨ ਨਾਲ ਰਹੂੰਗਾ ਜੀ ਲਾਅ ਦੇ ਨਾਲ। ਤਾਂ ਜੱਜ ਕਹਿੰਦਾ ਤੂੰ ਲਾਅ ਦਾ ਤਾਂ ਰਹੂੰਗਾ ਜੀ, ਤੈਨੂੰ ਇੱਥੇ ਰੱਖਾਂਗੇ ਅਤੇ ਤੈਨੂੰ ਡਿਪੋਰਟ ਕਰਾਂਗੇ। ਸੋ ਹੁਣ ਇਹਨੂੰ ਹੋਣਾ ਡਿਪੋਰਟ ਜੀ 10.5 ਸਾਲ ਤੋਂ ਬਾਅਦ। ਸੋ ਇਹ ਆਇਆ ਸੀ ਪੜ੍ਹਨ ਜੀ। ਪੜ੍ਹਾਈ ਤੋਂ ਬਾਅਦ ਜੀ ਇਹ ਟਰੱਕ ਕੰਪਨੀ ਲਈ ਚਲਾਉਣ ਲੱਗ ਪਿਆ। ਤਾਂ ਇਹਨਾਂ ਨੇ ਪਲਾਨ ਬਣਾਇਆ ਰਲ ਮਿਲ ਕੇ ਜੀ ਆਪਾਂ ਡਰੱਗ ਲਿਆਉਣੇ, ਆਪਾਂ ਕਾਹਨੂੰ ਮਿਹਨਤ ਕਰਨੀ ਹੈ, ਆਪਾਂ ਡਰੱਗ ਲਿਆ ਕੇ ਵੇਚਦੇ ਹਾਂ, ਨਾਲੇ ਆਪਣੀ ਕਮਿਊਨਿਟੀ ਦੇ ਬੱਚਿਆਂ 'ਚ ਵੇਚੂਗੇ, ਨਾਲੇ ਉਹਨਾਂ ਨੂੰ ਵੀ ਨਸ਼ਿਆਂ 'ਤੇ ਲਾਉਂਗੇ, ਹੈ ਨਾ। ਆਪਾਂ ਕਾਹਨੂੰ ਮਿਹਨਤ ਕਰਨੀ ਹੈ, ਕਿਰਤ ਕਾਹਨੂੰ ਕਰਨੀ ਹੈ ਆਪਾਂ ਛੇਤੀ ਪੈਸੇ ਆਉਂਦਾ। ਪਰ ਜਿਹੜਾ ਛੇਤੀ ਪੈਸੇ ਕਮਾਉਣ ਦੀ ਕੋਸ਼ਿਸ਼ ਕਰਦਾ ਗਲਤ ਰੰਗਾਂ ਨਾਲ, ਉਹਦੇ ਨਾਲ ਇਹੀ ਕੰਮ ਹੁੰਦਾ ਹੈ ਜੀ। ਸੋ ਇਹ ਤਾਂ ਜੀ ਹੁਣ ਜੇਲ੍ਹ 'ਚ ਹੈ ਜੀ। ਵਿੰਜ਼ਰ ਵਿੱਚ ਫੜਿਆ ਗਿਆ ਸੀ ਦਸੰਬਰ 2021 ਦੇ ਵਿੱਚ। ਸੋ ਇਹ ਜੋ ਹੈਗਾ ਆ ਜੀ, ਜੇ ਤੁਸੀਂ ਜਾਂਦੇ ਵੀ ਆ ਵਿਦੇਸ਼ ਤਾਂ ਤੁਸੀਂ ਮਿਹਨਤਾਂ ਕਰਨ ਜਾਂਦੇ ਆ। ਟਿਕਟੋਕ 'ਤੇ ਸਟੋਰੀਆਂ ਤਾਂ ਲਾਈਆਂ ਹੋਣੀਆਂ ਜੀ, ਮਿਹਨਤਾਂ ਕੀਤੀ, ਆਪਾਂ ਆਹ ਕੀਤੀ, ਆਪਾਂ ਆਹ ਕੀਤੀਆਂ, ਪਰ ਉੱਦਾਂ ਜਿਹੜੇ ਨੋਟ ਖਿਲਾਰੇ ਹੁੰਦੇ ਲੋਕਾਂ ਨੂੰ ਦੱਸਿਓ ਵੀ ਕਰੋ ਕਿ ਜੀ ਇੰਨੇ ਪੈਸੇ ਮਿਹਨਤ ਤੋਂ ਨਹੀਂ ਆਏ, ਇਹ ਤਾਂ ਜੀ ਆਪਾਂ ਗਲਤ ਕੰਮ ਕੀਤੇ ਆ। ਤਾਂ ਗਲਤ ਕੰਮ ਕਰੋਗੇ ਤੁਹਾਡੀ ਆਪਣੀ ਬਦਨਾਮੀ ਹੋਊਗੀ, ਪਹਿਲੀ ਤਾਂ ਗੱਲ ਇਹ ਆ। ਐਂਡ ਆਲਸੋ ਤੁਹਾਡੀ ਬਦਨਾਮੀ ਹੋਊਗੀ ਪੂਰੀ ਕਮਿਊਨਿਟੀ ਦੀ। ਅਤੇ ਫਿਰ ਜੋ ਹੈਗੀ ਆ ਜੋ ਐਂਟੀ ਇਮੀਗਰੈਂਟ ਕਮਿਊਨਿਟੀ ਆ, ਉਹਨਾਂ ਨੂੰ ਬਹਾਨਾ ਮਿਲ ਜਾਂਦਾ ਜੀ ਕਿ ਕਾਨੂੰਨ ਬਦਲੋ, ਸਖਤੀ ਕਰੋ, ਇਹ ਤਾਂ ਇੱਥੇ ਆ ਕੇ ਸਾਡੇ ਮੁਲਕ ਸ਼ਾਹ ਕਰਦੇ ਆ। ਜੱਜ ਨੇ ਕਹਿ ਹੀ ਦਿੱਤਾ, ਤਕਰੀਬਨ ਉਹਦੇ ਕਹਿਣ ਦਾ ਮਤਲਬ ਸੀਗਾ ਕਿ ਆਪਾਂ ਤੁਹਾਨੂੰ ਸਵਾਗਤ ਕੀਤਾ, ਤੁਸੀਂ ਇੱਥੇ ਆ ਕੇ ਗੰਦ ਪਾਇਆ। ਸੋ ਦਿਸ ਇਜ਼ ਵਾਟ ਹੈਪਨ। ਜੋ ਲੋਕ ਪੁੱਛਦੇ ਨੇ ਗਵਰਨਮੈਂਟ ਸਖਤ ਕਿਉਂ ਹੁੰਦੀ ਆ, ਗੌਰਮੈਂਟ ਤੁਹਾਨੂੰ ਗੁੱਡ ਨੇਚਰ, ਗੁੱਡ ਵਿਲ ਦੇ ਵਿੱਚ ਸਹੀ ਇਰਾਦੇ ਨਾਲ ਤੁਹਾਨੂੰ ਵੀਜ਼ਾ ਦਿੰਦੀ ਹੈ ਦੇਸ਼ ਐਂਟਰ ਲਈ। ਤਾਂ ਤੁਸੀਂ ਆ ਕੇ ਇਹ ਕੰਮ ਕਰਨਾ। ਤਾਂ ਉਮਰ ਕੀ ਹੈ ਤੁਹਾਡੀ? 21-22 ਸਾਲਾਂ ਦੀ। ਆ ਕੋਈ ਉਮਰ ਆ ਡਰੱਗ ਵੇਚਣ ਦੀ? ਤਾਂ ਹੁਣ ਤੁਸੀਂ ਕਹਿੰਦਾ ਹੋਰ ਬੁੜੇ ਹੋ ਕੇ ਵੇਚਣਾ, ਅਤੇ ਜੀ ਕੋਈ ਗੱਲ ਨਹੀਂ, ਬੁੜੇ ਹੋ ਕੇ ਵੇਚੂਗੇ ਤਾਂ ਵੇਚ ਤਾਂ ਸਕਦੇ ਹਾਂ, ਪਰ ਜੇਲ੍ਹ ਨਹੀਂ ਘੱਟ ਹੋਣੀ ਬੁੜੇ ਤੋਂ। ਤਾਂ ਜਿਹੜੀ ਕੈਨੇਡਾ ਅਮਰੀਕਾ ਦੀ ਜੇਲ੍ਹਾਂ ਆ ਉਹ ਇੰਗਲੈਂਡ ਵਾਲੀਆਂ ਨਾਲੋਂ ਮਾੜੀਆਂ। ਇੰਗਲੈਂਡ ਵਾਲੀਆਂ ਵਿੱਚ ਤਾਂ ਲਾਡੇ ਕਾਫੀ ਹੁੰਦੇ ਨਾ, ਅਤੇ ਕਈ ਵਾਰੀ ਕੈਨੇਡਾ ਅਮਰੀਕਾ ਜੇਲ੍ਹਾਂ ਵਿੱਚ ਤਾਂ ਦੈਂਗੜ ਹੁੰਦੀ ਹੈ ਜੀ, ਰਾਤ ਨੂੰ ਵੀ ਦਿਨ ਨੂੰ ਵੀ। ਇਹ ਸਮਝ ਲਓ ਹੁਣ, ਬਾਕੀ ਤੁਸੀਂ ਆਪ ਸਿਆਣੇ ਆ। ਸੋ ਤੁਸੀਂ ਜੋ ਹੈਗਾ ਆ, ਕੋਈ ਵੀ ਦੇਖੋ ਬੱਚਾ ਜਾਂਦਾ ਆ, ਦੇਖ ਰਹੇ ਹੋਗੇ ਤੁਸੀਂ, ਨਵੇਂ ਜਾਂਦੇ ਆ, ਪੈਸਿਆਂ ਦੀ ਮਜਬੂਰੀ ਸਾਰਿਆਂ ਨੂੰ ਹੁੰਦੀ ਆ। ਸਾਡੇ ਬਜ਼ੁਰਗਾਂ ਨੂੰ ਵੀ ਸੀਗੀ, ਜਿਹੜੇ 100 ਸਾਲ ਪਹਿਲਾਂ ਆਇਆ, 50 ਸਾਲ ਪਹਿਲਾਂ ਆਇਆ, ਪਰ ਆਹ ਕੰਮ ਨਹੀਂ ਕੀਤੇ। ਸੋ ਤੁਸੀਂ ਜੇ ਕੋਈ ਵੀ ਤੁਹਾਨੂੰ ਗਲਤ ਕੰਮ ਕਹਿਣ ਲਈ ਕਰਦਾ, ਜਾਂ ਕਹਿਣ ਲਈ ਜੀ ਕਹਿੰਦਾ ਕਿ ਤੁਸੀਂ ਗਲਤ ਕੰਮ ਕਰੋ, ਤੁਹਾਨੂੰ ਇੰਨੇ ਦਊਂਗਾ ਜੀ, ਬਚੋ, ਨਹੀਂ ਤਾਂ ਬਾਅਦ ਜੇਲ੍ਹ ਤੁਸੀਂ ਜਾਓਗੇ ਅਤੇ ਡਿਪੋਰਟ ਤੁਸੀਂ ਹੋਵੋਗੇ। ਇਹ ਲੋਕ ਬੜੇ ਸ਼ਾਤਰ ਆ, ਇਹ ਬੜੇ ਤੇਜ਼ ਆ, ਇਹਨਾਂ ਨੇ ਤੁਹਾਨੂੰ ਫਸਾਉਣਾ ਹੈ ਨਾ। ਤਾਂ ਤੁਹਾਨੂੰ ਐਵੇਂ ਇੰਨਾ ਪੈਸਾ, ਇੰਨੀ ਮਿਹਨਤ ਕਰਕੇ ਤੁਸੀਂ ਲਾ ਕੇ ਆਏ ਆ, ਤਾਂ ਫਿਰ ਇੰਨੀ ਇੱਜ਼ਤ ਨਾਲ ਤੁਸੀਂ ਵਾਪਸ ਭੇਜੇ ਜਾਓਗੇ ਅਤੇ ਡਿਪੋਰਟ, ਉਹ ਵੀ ਸਜ਼ਾ ਤੋਂ ਬਾਅਦ। ਕਿ ਹਾਂਜੀ, ਕਿ ਇਹ ਕੰਮ ਜੋ ਹੈਗੇ ਆ, ਬਚੋ ਇਸ ਚੀਜ਼ ਤੋਂ। ਕੈਨੇਡਾ ਵਿੱਚ ਵੈਸੇ ਆਪਣੇ ਬੱਚੇ ਕਾਫੀ ਜੋ ਹੈਗੇ ਹੱਦ ਤੱਕ ਡਰੱਗਾਂ ਨਾਲ ਜੁੜੇ ਹੋ, ਗੈਂਗਾਂ ਦੇ ਨਾਲ ਜੁੜੇ ਹੋ। ਇਹ ਪਤਾ ਨਹੀਂ ਉੱਥੇ ਦੇ ਕਲਚਰ ਨੂੰ ਕੀ ਹੋ ਗਿਆ, ਸਾਡੇ ਇੰਗਲੈਂਡ ਨਾਲੋਂ ਜ਼ਿਆਦਾ।
ਹਲੇ ਇੰਗਲੈਂਡ 'ਚ ਇਹ ਚੀਜ਼ ਆਪਣੀ ਕਮਿਊਨਿਟੀ 'ਚ ਹੈ ਤਾਂ ਸਹੀ, ਪਰ ਉਸ ਸਕੇਲ ਤੱਕ ਨਹੀਂ ਜਿੰਨੀ ਕੈਨੇਡਾ 'ਚ ਹੈਗੀ ਆ। ਸੋ it's down to the people in Canada, communities in Canada, to really watch what their kids are up to. ਪਰ ਇਹ ਜੋ ਹੈਗਾ ਆ ਇਹ ਰੀਸ ਵਾਲਾ ਕੰਮ ਜੀ, ਕਿ ਜੀ ਮੈਂ ਵੀ ਫਰਾਰੀ ਲਵਾਂ, ਮੈਂ ਵੀ ਨੋਟ ਖਿਲਾਰਿਓ ਹੁਣ ਬੈੱਡ 'ਤੇ ਟਿਕਟੋਕ ਬਣਾਵਾਂ, ਅਤੇ ਜੀ ਮੈਂ ਵੀ ਬਣਾ ਜੀ ਗੈਂਗਸਟਰ, ਗੰਨਾਂ ਲੈ ਕੇ ਫਿਰਾਂ। ਇਹ ਸਭ ਜੋ ਹੈਗਾ ਆ, ਜੋ ਰੀਤ ਰਿਵਾਜ ਚੱਲਦਾ ਆ ਰਿਹਾ, ਉਹ ਬਣ ਗਿਆ ਇੱਕ ਕਿਸਮ ਦਾ। ਇਹਨੂੰ ਤੁਸੀਂ ਠਾਓ, ਬੈਟਰ ਰਹੋਗੇ। ਅਤੇ ਤੁਸੀਂ ਬੈਟਰ ਇਹ ਆ ਕਿ ਜੀ ਖਾਸ ਤੌਰ 'ਤੇ ਜਿਹੜੇ ਨਵੇਂ ਜਾਂਦੇ ਆ ਉੱਥੇ ਮਿਹਨਤ ਕਰੋ ਜੀ। ਕੈਨੇਡਾ ਲੈਂਡ ਆਫ ਓਪਰਚੁਨਿਟੀ ਆ, 4-5 ਸਾਲਾਂ 'ਚ ਪੱਕੇ ਹੋ ਜਾਂਦੇ ਤੁਸੀਂ। ਸੋ ਆਹ ਚੀਜ਼ ਹੈ ਜੀ, ਕਦਰ ਪਾਓ ਇਸ ਚੀਜ਼ ਤੋਂ। ਇਹ ਨਾ ਹੋਵੇ ਕਿ ਤੁਹਾਡੇ ਕਰਕੇ ਕਾਨੂੰਨ ਹੀ ਬੰਦ ਕਰ ਦੇਣ ਅਤੇ ਸਖਤੀ ਕਰ ਦੇਣ, ਇਹਨਾਂ ਤੋਂ ਪਹਿਲਾਂ ਹੀ ਬਹਾਨਾ ਪਾਲਦੇ ਆ। ਅਕਸਰ ਆਪਾਂ ਸਾਡੇ ਪੰਜਾਬੀ ਭਰਾ ਜਾਂ ਪਾਕਿਸਤਾਨੀ ਭਰਾ ਜਾਂ ਸਾਡੇ ਭਰਾ ਕਾਹਦੇ ਆ ਜਿਹੜੇ ਕ੍ਰਿਮੀਨਲ ਆ, ਕਿਸੇ ਦੇ ਭੈਣ ਭਰਾ ਨਹੀਂ, ਪਰ ਉਹਨਾਂ ਬਾਰੇ ਤੁਹਾਨੂੰ ਸੁਣਾਉਂਦੇ ਹੁੰਦੇ ਆ ਜੀ ਖਬਰਾਂ ਕਿ ਜੀ ਉਹ ਫੜ ਹੋਏ। ਪਰ ਇਸ ਵਾਰ ਸਾਡੇ ਬਿਹਾਰੀ ਭਾਈ ਹੈ ਨਾ, ਕੈਸਨ ਹੋ ਬਿਹਾਰੀ ਭਈਆ, ਉਹ ਵੀ ਫੜੇ ਗਏ ਹੈਂ। ਸੋ ਬਿਹਾਰੀ ਬਾਬੂ ਕੀ ਕਰਦੇ ਜੀ, ਇੰਡੀਆ ਵਿੱਚ ਬੈਠੇ ਕੈਨੇਡਾ ਦਾ ਨਾਂ ਲੈ ਕੇ ਰੁਪਈਆਂ ਅਤੇ ਡਾਲਰਾਂ 'ਚ ਨੋਟ ਛਾਪਦੇ ਆ। ਕਿਸ ਤਰ੍ਹਾਂ ਸਕੀਮ ਤੁਹਾਨੂੰ ਦੱਸਦਾ। ਦੇਖੋ, 2 ਲੋਕ ਫੜੇ ਗਏ ਜੀ ਬਿਹਾਰ ਤੋਂ, ਅਤੇ ਆਦਰਸ਼ ਸਿੰਘ ਜੋ ਕਿ ਚੰਪਾਰਨ ਡਿਸਟ੍ਰਿਕਟ ਤੋਂ ਹੈਗਾ ਆ, ਚੰਡੀਗੜ੍ਹ ਵਾਲੇ ਪੁਲਿਸ ਨੇ ਉਹਨੂੰ ਫੜਿਆ ਆ ਜੀ। ਅਤੇ ਉਹਨਾਂ ਨੂੰ ਇਹ ਫੜ ਲਿਆ ਜੀ, ਉਹਨਾਂ ਨੇ ਕੀ ਕਰਦੇ ਸੀ ਇਹ, ਦਿਸ ਵਾਜ਼ ਲਿਸਨ ਟੂ ਦ ਸਕੈਮ, ਇਟਸ ਅਮੇਜ਼ਿੰਗ ਜੋ ਸਕੈਮ ਹੈਗੇ। ਇਹਨਾਂ ਨੇ ਕੀ ਕੀਤਾ ਜੀ, ਕ੍ਰਿਪਟੋ ਕਰੰਸੀ ਦੇ ਨਾਲ ਅਰਬ ਕੰਟਰੀਆਂ ਦੇ ਥਰੂ ਪੈਸੇ ਮੰਗਵਾ ਲਏ ਇੰਡੀਆ 'ਚ ਬੈਠੇ। ਕਿਹਨਾਂ ਤੋਂ ਮੰਗਾਏ ਜੀ? ਮੰਗਾਏ ਇਹ ਜੀ ਕਿ ਇਹਨਾਂ ਦੀ ਜੋ ਗੈਂਗ ਸੀਗੀ ਸਾਊਦੀ 'ਚ ਬੇਸਡ ਸੀਗੀ। ਇਹਨਾਂ ਨੇ ਜੀ ਇੱਕ ਸਿਆਣੇ ਬਜ਼ੁਰਗ ਕਪਲ ਤੋਂ ਪੈਸੇ ਧੋਖੇ ਨਾਲ ਕੱਢ ਲਏ ਜੀ। ਇੱਕ ਚੰਡੀਗੜ੍ਹ ਦੇ ਵਿੱਚ ਕਪਲ ਜੋ ਹੈਗੇ ਸਿਆਣੇ, ਜਗਦੀਸ਼ ਕੌਰ ਜੋ ਕਿ 88 ਸਾਲ ਦੀ ਆ, ਤੇ ਭਾਗ ਸਿੰਘ ਜੋ ਸੈਕਟਰ 46 ਵਿੱਚ ਰਹਿੰਦੇ ਕੈਨੇਡਾ ਵਿੱਚ, ਉਹਨਾਂ ਨੂੰ ਜੀ ਇੱਕ US ਫੋਨ ਨੰਬਰ ਤੋਂ, ਅਮਰੀਕਾ ਵਾਲੇ ਕੋਡ ਤੋਂ +1 ਤੋਂ ਫੋਨ ਆਇਆ ਇੱਕ ਦਿਨ, ਦਸੰਬਰ 12, 2023 ਨੂੰ, ਮਤਲਬ ਦਸੰਬਰ ਪਿਛਲੇ ਜੀ। ਕਾਲਰ ਵਿੱਚ ਸੀਗਾ, ਉਹ ਕਹਿੰਦੇ ਸੀ ਕਿ ਤੁਹਾਡਾ ਜਿਹੜਾ ਭਤੀਜਾ ਆ ਜਾਂ ਭਾਣਜਾ ਆ, ਉਹਨੂੰ ਜੇਲ੍ਹ ਹੋ ਗਈ ਕੈਨੇਡਾ 'ਚ, ਤਾਂ ਉਹਦੀ ਜ਼ਮਾਨਤ ਕਰਾਉਣੀ ਆ। ਅਤੇ ਉਹ ਜੀ ਜਦੋਂ ਦੇਖੇ ਤਾਂ ਕਹਿੰਦੇ ਕਿ ਹਾਂ ਹੈਗਾ ਮੁੰਡਾ ਪੰਮਾ ਸਾਡਾ ਉੱਥੇ ਰਹਿੰਦਾ, ਤਾਂ ਕਹਿੰਦੇ ਜੀ ਉਹ ਪੈਸੇ ਚਾਹੀਦੇ, ਉਹਨੂੰ ਜੇਲ੍ਹ 'ਚੋਂ ਛੁਡਾਉਣਾ ਆ। ਉਹ ਜੀ ਲਗਾਤਾਰ 3 ਦਿਨ ਇਹਨਾਂ ਨੂੰ ਫੋਨ ਕੀਤਾ, 3 ਦਿਨ ਮਤਲਬ ਐਵਰੀ ਘੰਟਾ ਕਿ ਉਹਨਾਂ ਨੂੰ ਫੋਨ ਕੀਤਾ, ਅਤੇ ਜੀ ਦੱਸੀ ਗਏ ਜੀ ਤੁਸੀਂ ਪੈਸੇ ਭੇਜੋ, ਪੰਮੇ ਦੀ ਹਾਲਤ ਖਰਾਬ ਹੈ ਜੀ, ਪੰਮਾ ਗਿਆ ਜੀ ਤੁਹਾਡਾ ਕੈਨੇਡਾ 'ਚ ਜੇਲ੍ਹ 'ਚ, ਉੱਥੇ ਉਹਨੂੰ ਮਾਰ ਮੂਰ ਦੇਣਾ, ਪੰਮੇ ਨੂੰ ਛੁਡਾ ਲਓ। ਫਿਰ ਉਹਨਾਂ ਤੋਂ 75 ਲੱਖ ਰੁਪਈਆ, 75 ਲੱਖ ਰੁਪੀਸ, that's a lot of money, that's 75,000 pound equivalent, ਉਹ ਉਹਨਾਂ ਨੇ ਡਿਫਰੈਂਟ ਬੈਂਕ ਅਕਾਊਂਟਾਂ 'ਚ ਟ੍ਰਾਂਸਫਰ ਕਰਾਤਾ। ਸੋ ਇਹ ਪਤਾ ਕਰਨ ਤੋਂ ਬਾਅਦ ਜੀ ਫਿਰ ਇਹਨਾਂ ਨੇ ਕੀਤਾ ਕਿ ਪੰਮਾ ਤਾਂ ਬਾਹਰ ਫਿਰਦਾ, ਕਿਤੇ ਪੰਮੇ ਨੂੰ ਫੋਨ ਲਾਇਆ 5-6 ਦਿਨ ਚੱਕਿਆ ਨਹੀਂ ਕਿ ਪੰਮਾ ਜੀ, ਅਤੇ ਪੰਮਾ ਕਹਿੰਦਾ ਮੈਂ ਤਾਂ ਠੀਕ ਆ, ਮੈਨੂੰ ਤਾਂ ਕੁਛ ਨਹੀਂ ਹੋਇਆ। ਫਿਰ ਜੀ ਇਹਨਾਂ ਨੇ ਜੋ ਹੈਗੀ ਆ 406 ਦੇ ਤਹਿਤ ਅਤੇ 420 ਦੇ ਤਹਿਤ ਦਫਾ ਦੇ ਚੰਡੀਗੜ੍ਹ ਕੰਪਲੇਂਟ ਕੀਤੀ। ਅਤੇ ਜੀ ਇਹ ਬੰਦੇ ਫਿਰ ਸਾਈਬਰ ਕ੍ਰਾਈਮ ਵਾਲਿਆਂ ਨੇ, ਇੰਡੀਆ ਦੀ ਪੁਲਿਸ ਨੇ, ਕਿ ਤੁਹਾਨੂੰ ਪਤਾ IT 'ਚ ਇੰਡੀਆ ਵਾਲੇ ਤਾਂ ਬਹੁਤ ਮਾਰਿਆ, ਇਹਨਾਂ ਨੇ ਚੱਕ ਤੇ ਜੀ, ਇਹਨਾਂ ਨੇ ਆਦਰਸ਼ ਨੂੰ ਚੱਕ ਦਿੱਤਾ, ਅਤੇ ਇਹਦੀ ਗੈਂਗ ਨੂੰ ਵੀ ਜਿਹੜੀ ਸਾਊਦੀ 'ਚ ਆ ਉਹਨਾਂ ਉੱਤੇ ਵੀ ਵਾਂਟੇਜ ਦੇ ਲਾਤੇ। ਆਦਰਸ਼ ਨੂੰ ਜਦੋਂ ਫਿਰ ਪੁਲਿਸ ਵਾਲੇ ਨੇ ਫੜ ਲਿਆ, ਫਿਰ ਤੁਹਾਨੂੰ ਪਤਾ ਉਹ ਇੰਡੀਆ ਵਾਲੇ ਤਾਂ ਬੁਲਾ ਹੀ ਲੈਂਦੇ ਆ, ਪਹਿਲਾਂ ਤਾਂ ਦੱਸਿਆ ਨਹੀਂ ਕੁਛ, ਫਿਰ ਜੀ ਦੱਸਣ ਲੱਗਾ ਲਿਸਟ ਸਾਰੀ, ਜਦੋਂ ਘੋਟਣਾ ਕੁਛ ਪਿਆ ਹੋਊ ਪਿੱਛੇ ਜੀ, ਜਿੱਦਾਂ ਪੈਸਾ ਨਹੀਂ ਪਾਈਦਾ ਮਸ਼ੀਨ 'ਚ ਤਾਂ ਚਾਕਲੇਟ ਨਿਕਲਣਾ। ਹਾਂ, ਬੰਦੇ ਜਿਹੜਾ ਕ੍ਰਿਮੀਨਲ ਹੁੰਦਾ ਇੰਡੀਆ ਵਾਲੀ ਪੁਲਿਸ ਕੁਛ ਹੋਰ ਪਾਉਂਦੇ ਆ ਉਹਦੇ 'ਚ, ਫਿਰ ਸਾਰੀ ਜ਼ੁਬਾਨ ਖੁੱਲ੍ਹ ਜਾਂਦੀ ਆ। ਉਹਦੀ ਜ਼ੁਬਾਨ ਖੁੱਲ੍ਹੀ ਜੀ, ਹੁਣ ਸਾਰੇ ਜਿੰਨੇ ਵੀ ਹੈਗੇ ਫਰਾਡ ਜਿੰਨੇ ਵੀ ਬੰਦੇ ਆ ਸਾਰਿਆਂ ਦੱਸ ਦਿੱਤਾ ਉਹਨਾਂ ਨੇ। ਅਤੇ ਜੀ ਉਹਨਾਂ ਨੇ ਦੱਸਿਆ ਕਿ ਜੀ ਕ੍ਰਿਪਟੋ ਕਰੰਸੀ ਦੇ ਨਾਲ ਆਪਾਂ ਫਰਾਡ ਕੀਤੇ, ਆਹ ਬੰਦੇ ਆ, ਆਹ ਅਰਬ ਬੈਠੇ ਆ। ਅਤੇ ਜੀ ਹੁਣ ਇਸ ਵੇਲੇ ਕੇਸ ਚੱਲ ਰਿਹਾ ਆਦਰਸ਼ 'ਤੇ। ਨਾ ਤਾਂ ਬੜਾ ਮਾਪੇ ਨੇ ਸੋਚ ਕੇ ਆਦਰਸ਼ ਰੱਖਿਆ ਸੀ, ਇਹਦਾ ਨਾਂ ਬਦਮਾਸ਼ ਰੱਖਣਾ ਚਾਹੀਦਾ ਸੀ। ਚਲੋ
ਇਹ ਤਾਂ ਹੋ ਗਏ। ਪਰ ਬਾਕੀ ਸਾਡੇ ਸਿਆਣਿਆਂ ਨੂੰ ਇਹ ਚੀਜ਼ ਹੈ ਜੀ, ਜੇ ਤੁਹਾਨੂੰ ਕੋਈ ਵੀ ਇੱਦਾਂ ਦਾ ਫੋਨ ਆਵੇ ਕਿ ਜੀ ਪੈਸੇ ਭੇਜੋ ਜਾਂ ਸਾਡੇ ਬੈਂਕ ਅਕਾਊਂਟ ਦੱਸੋ ਡਿਟੇਲ ਜਾਂ ਆਪਣਾ ਪਾਸਵਰਡ ਦੱਸੋ ਤੁਹਾਡੇ ਅਕਾਊਂਟ ਦਾ ਜੀ, ਤੇ ਉਹਨੂੰ ਬਲੀਵ ਨਾ ਕਰੋ। ਆਪਣੀ ਡਿਟੇਲ ਬਿਲਕੁਲ ਨਹੀਂ ਦੇਣਾ, ਨਾ ਆਪਣੇ ਬੈਂਕ ਦਾ ਨੰਬਰ ਦੇਣਾ, ਨਾ ਸੋਰਟ ਕੋਡ, ਨਾ ਪਾਸਪੋਰਟ। ਤੇ ਇਹ ਚੀਜ਼ਾਂ ਤੇ ਬਹੁਤ ਫਰੋਡ ਜੋ ਹੈਗਾ ਹੋ ਰਿਹਾ। ਇੱਥੇ ਯੂਕੇ ਵਿੱਚ ਵੀ ਫਰੋਡ ਹੋ ਰਿਹਾ ਸੀ। ਇੱਕ ਫਰੋਡ ਇਹ ਹੋ ਰਿਹਾ ਸੀ ਕਿ ਜਿਹੜੇ ਕੱਚੇ ਆ ਨਾ ਸਾਡੇ ਫੌਜੀ ਭਾਈ ਬਣਦੇ ਜਿਹੜੇ ਵੀਜ਼ਿਆਂ 'ਤੇ, ਉਹਨਾਂ ਨੂੰ ਕਿਸੇ ਹੋਰ ਇਲੀਗਲ ਨੇ ਗੋਰੇ ਤੋਂ ਫੋਨ ਕਰਾ ਦਿੰਦਾ ਜੀ, ਆਪਾਂ ਇਮੀਗ੍ਰੇਸ਼ਨ ਤੋਂ ਆ ਕਿ ਤੁਹਾਡਾ ਕੇਸ ਰਿਫਿਊਜ਼ ਹੋ ਗਿਆ, ਆਪਾਂ ਤੁਹਾਡੇ ਘਰ ਛਾਪਾ ਮਾਰਨ ਲੱਗੇ ਆ, ਸਾਨੂੰ 5000 ਪਾਉਂਡ ਭੇਜੋ ਇਸ ਅਕਾਊਂਟ 'ਚ। ਉਹ ਜੀ ਅਣਜਾਣ ਜੇ ਲੋਕਾਂ ਡਰੇ ਹੋ ਅਤੇ ਉਹਨਾਂ ਨੇ ਭੇਜ ਦਿੱਤੇ। ਤਾਂ ਉਹ ਜੀ ਪਤਾ ਲੱਗਾ ਬਾਅਦ 'ਚ ਕਿ ਇਹ ਤਾਂ ਕੋਈ ਹੈ ਹੀ ਨਹੀਂ ਕਿ ਇੱਦਾਂ ਦੀ ਸਕੀਮ। ਕਦੇ ਕੋਈ ਵੀ ਤੁਹਾਤੋਂ ਇੱਦਾਂ ਪੈਸਾ ਮੰਗੇ ਤੇ ਪਲੀਜ਼ ਤੁਸੀਂ ਕੋਈ ਨਹੀਂ ਇੱਦਾਂ ਦਾ ਦੇਣਾ, ਕੋਈ ਡਿਟੇਲ ਨਹੀਂ ਦੇਣਾ। ਪਲੀਜ਼ ਕਿਸੇ ਯੰਗ ਤੁਸੀਂ ਤੁਹਾਡੇ ਰਿਸ਼ਤੇਦਾਰ ਤੋਂ ਚੈੱਕ ਕਰਾ ਲਓ ਕਿ ਜੀ ਇਹ ਸਹੀ ਆ। ਇਹ ਲੋਕ ਇੰਨੇ ਚੁਸਤ ਆ ਨਾ, ਕ੍ਰਿਮੀਨਲ ਜੋ ਸਾਈਬਰ ਕ੍ਰਾਈਮਸ ਕਰਦੇ ਆ, ਇਹ ਈਮੇਲਾਂ ਵੀ ਤੁਹਾਨੂੰ ਫੇਕ ਭਿਜਵਾ ਦਿੰਦੇ ਆ ਜਿੱਥੇ ਤੁਹਾਨੂੰ ਲੱਗਦਾ ਯਾਰ ਬਿਲਕੁਲ ਇਹ ਸਹੀ ਈਮੇਲ ਆ। ਕਈ ਚੈੱਕ ਕੀਤੇ ਦੱਸੇ ਹੀ ਨਹੀਂ ਹੁੰਦੇ ਆ, ਉਹ ਤੁਹਾਡਾ ਅਕਾਊਂਟ ਡਿਟੇਲ ਮੰਗਦੇ ਆ, ਪਾਸਵਰਡ ਮੰਗਦੇ ਆ। ਸੋ ਇਹ ਚੀਜ਼ਾਂ ਜੋ ਹੈਗੀਆਂ ਮੰਗਦੇ ਆ, ਇਹਨਾਂ ਫਰੋਡ ਹੁੰਦਾ ਆ। ਇਹ ਬੇਸ਼ੱਕ ਨਾ ਤੁਸੀਂ ਦਿਓ ਜੀ, ਉਹਨਾਂ ਨੂੰ ਬਚੋ। ਇਹ ਜੋ ਸਾਈਬਰ ਕ੍ਰਾਈਮ ਵਾਲੇ ਆ ਟਾਰਗੇਟ ਕਰਦੇ ਹੁੰਦੇ ਜਾਂ ਤਾਂ ਅਨਐਜੂਕੇਟਿਡ ਪੀਪਲ, ਖਾਸ ਤੌਰ 'ਤੇ ਨਵੇਂ ਆਏ ਜਿਹੜੇ ਲੋਕ ਬਾਹਰੋਂ, ਉਹਨਾਂ ਨੂੰ, ਜਾਂ ਫਿਰ ਬਜ਼ੁਰਗਾਂ ਨੂੰ। ਸੋ ਤੁਹਾਨੂੰ ਚੇਤਾ ਹੋਊਗਾ ਮੁੰਡਾ ਆਇਆ ਸੀ ਪੁਲਿਸ ਵਾਲਾ ਨਵਦੀਪ, ਪਿੱਛੇ ਜਿਹੇ ਦੱਸਦਾ ਸੀ ਕਿ ਲੋਟਰੀ ਵਾਲਾ ਫਰੋਡ ਕਿੱਦਾਂ ਹੋ ਰਿਹਾ ਸੀਗਾ ਕਿ ਅੰਕਲ ਮੈਂ ਤਾਂ ਲੋਟਰੀ ਜਿੱਤੀ ਪਰ ਮੈਂ ਕੱਚਾ ਆ, ਮੈਂ ਤਾਂ ਟਿਕਟ ਨਹੀਂ ਕਰਾਇਆ ਹੁਣੀ, ਆਹ ਦੇਖੋ 4 ਲੱਖ ਦੀ ਟਿਕਟ ਆਈ, ਤੁਸੀਂ ਚਲੋ 20-30 ਹਜ਼ਾਰ ਦੇ ਦਿਓ, ਬਾਅਦ 'ਚੋਂ ਟਿਕਟ ਹੀ ਫੇਕ ਨਿਕਲਦੀ ਸੀ। ਸੋ ਇਹ ਚੀਜ਼ਾਂ ਤੋਂ ਜੀ ਬਚੋ ਤੁਸੀਂ, ਜੋ ਹੈਗੇ ਆ ਲਾਲਚ ਵਿੱਚ ਨਾ ਫਸੋ। ਪਰ ਮੇਨ ਚੀਜ਼ ਇਹ ਹੈ ਜੀ, ਇਹ ਤੁਹਾਡੀ ਅਨਪੜ੍ਹਤਾ ਦਾ ਜਾਂ ਤੁਹਾਡੀ ਓਲਡ ਏਜ ਦਾ ਫਾਇਦਾ ਉਠਾਉਂਦੇ ਆ। ਇਹ ਨਾ ਕਰਨ ਦਿਓ। ਉਹ ਬੈਠੇ ਸਾਰੇ ਪਾਸੇ ਹੁੰਦੇ ਆ, ਇੰਡੀਆ 'ਚ ਬੈਠੇ ਆ, ਅਮਰੀਕਾ 'ਚ ਬੈਠੇ ਆ, ਕੈਨੇਡਾ 'ਚ ਬੈਠੇ ਆ, ਨਾਈਜੀਰੀਆ 'ਚ ਤਾਂ ਬਹੁਤ ਬੈਠੇ ਆ। ਸੋ ਇਹ ਨਾ ਸੋਚੋ ਕਿ ਤੁਸੀਂ ਕਿ ਜੀ ਬਾਹਰੋਂ ਫੋਨ ਆਇਆ ਕਿ ਜ਼ਰੂਰ ਇਹ ਗੱਲ। ਪਲੀਜ਼ ਪੈਸੇ ਬਿਲਕੁਲ ਕੋਈ ਨਹੀਂ ਟ੍ਰਾਂਸਫਰ ਕਰਨੀ। ਤੁਹਾਡੀ ਸਾਰੀ ਉਮਰ ਦੀ ਜੀਵਨ ਪੂੰਜੀ ਆ, ਹੈ ਨਾ। ਕੋਈ ਇੱਦਾਂ ਠਾਹ ਕਰਕੇ ਲੈ ਜਾਵੇ ਹੇਰਾ ਫੇਰੀ ਕਰਕੇ, ਤਾਂ ਤੁਹਾਨੂੰ ਦੁੱਖ ਤਾਂ ਲੱਗਣਾ ਹੀ ਆ। ਸਾਨੂੰ ਲੱਗਣ ਡਿਆ, ਪੈਸਾ ਤਾਂ ਸਾਡਾ ਵੀ ਨਹੀਂ। ਮੈਨੂੰ ਆਹ ਸਟੋਰੀ ਸੁਣਾਉਂਦੇ ਦੁੱਖ ਲੱਗਣ ਗਿਆ ਕਿ 88 ਸਾਲ ਦੀ ਲੇਡੀ ਤੋਂ, ਤਾਂ ਉਹਦੇ ਹਸਬੈਂਡ ਤੋਂ, ਬਜ਼ੁਰਗ ਤੋਂ, ਜੋ ਕਿ ਸਾਡੇ ਬੀਬੀਆਂ ਨਾਨੀਆਂ ਦੀ ਉਮਰ ਦੀ ਆ, ਉਹਨਾਂ ਤੋਂ ਉਹਨਾਂ ਦੀ ਪੂਰੀ ਉਮਰ ਪੂੰਜੀ 75 ਲੱਖ ਇੱਦਾਂ ਮਾਂਜ ਗਏ ਹੋਣ, ਤਾਂ ਦੁੱਖ ਲੱਗਣਾ ਹੀ ਆ ਜੀ। ਅਤੇ ਉਹ ਪੈਸੇ ਪਤਾ ਨਹੀਂ ਹੁਣ ਮੁੜ ਕੇ ਮਿਲਣੇ ਆ ਜਾਂ ਨਹੀਂ। ਲੜੀ ਜਾਓ ਕੇਸ, ਤੁਹਾਨੂੰ ਪਤਾ ਹੀ ਉੱਥੇ ਤਾਂ ਇੰਡੀਆ 'ਚ ਜੱਜ ਰਿਟਾਇਰ ਹੋ ਜਾਂਦਾ, ਤਰੀਕ ਹੀ ਨਹੀਂ ਆਉਂਦੀ। ਸੋ ਪਲੀਜ਼ ਤੁਸੀਂ ਇਸ ਚੀਜ਼ ਦਾ ਨੋਟ ਕਰੋ। ਇਟ ਡਜ਼ਨਟ ਮੈਟਰ ਵਾਟ ਯੂ ਆਰ ਸੇਇੰਗ, ਐਂਡ ਪਲੀਜ਼ ਲਾਈਕ people my age, make sure what your parents are looking at on the internet. ਦੇਖੋ ਜੀ, ਇੱਕ ਕ੍ਰਾਈਮ ਜੋ ਹੈਗਾ ਆ ਆਪਾਂ ਕਮਿਊਨਿਟੀ 'ਚ ਹੁੰਦਾ ਆ, ਅਕਸਰ ਉਹਨੂੰ ਇਗਨੋਰ ਕਰ ਦਿੰਦੇ ਆ। ਉਹ ਹੈਗਾ ਡੋਮੈਸਟਿਕ ਕ੍ਰਾਈਮ। ਡੋਮੈਸਟਿਕ ਮਤਲਬ ਘਰੇਲੂ ਝਗੜੇ। ਘਰੇਲੂ ਉਹਦੇ ਵਿੱਚ ਹੱਤਿਆ ਵੀ ਹੋ ਜਾਂਦੀ ਆ, ਮਾਰ ਕੁੱਟ ਵੀ ਹੋ ਜਾਂਦੀ ਆ, ਅਬਿਊਸ ਵੀ ਹੋ ਜਾਂਦੀ ਆ। ਉਹ ਆਪਾਂ ਅਕਸਰ ਕਹਿੰਦੇ ਕਿ ਇਹ ਕਿਸੇ ਦਾ ਘਰ ਦਾ ਮਸਲਾ, ਆਪਾਂ ਨਹੀਂ ਜਾਣਾ ਚਾਹੁੰਦੇ ਇਹਦੇ ਵਿੱਚ। ਉੱਚੀਆਂ ਆਵਾਜ਼ਾਂ 'ਚ ਕੋਈ ਬੋਲ ਰਿਹਾ, ਸਾਨੂੰ ਕੀ ਆ ਜੀ, ਅਗਲੇ ਦੀ ਹਸਬੈਂਡ ਵਾਈਫ ਦੀ ਲੜਾਈ ਆ, ਉਹ ਜੋ ਮਰਜ਼ੀ ਕਹਿਣ। ਪਰ ਆਪਾਂ ਭੁੱਲ ਜਾਂਦੇ ਹਾਂ ਜੀ ਕਿ ਇਹਦੇ ਵਿੱਚ ਵੀ ਇਹ ਕ੍ਰਾਈਮ ਹੈਗਾ ਆ। ਐਂਡ ਆਲਸੋ ਇਹਦੇ ਵਿੱਚ ਵੀ ਜਾਨਾਂ ਜਾਂਦੀਆਂ ਤਾਂ ਬੱਚਿਆਂ 'ਤੇ ਕੀ ਅਸਰ ਪੈਂਦਾ ਕੀ ਨਹੀਂ। ਆਪਾਂ ਤੁਹਾਨੂੰ ਇੱਕ ਸਟੋਰੀ ਦੱਸੀ ਹੈ ਜੀ, ਜਿਹਦੇ ਵਿੱਚ ਇੱਕ ਇੰਡੀਆ ਤੋਂ ਨਵੀਂ ਆਈ ਲੜਕੀ ਆਪਣੇ ਹਸਬੈਂਡ ਦੇ ਨਾਲ, ਜਿਹਦਾ ਤੁਸੀਂ ਦੇਖ ਰਹੇ ਆ ਜੀ, ਮਹਿਕ ਸ਼ਰਮਾ। ਆ ਦੇਖੋ ਤੁਸੀਂ, ਲੜਕੀ ਜੋ ਹੈਗੀ ਮਹਿਕ ਸ਼ਰਮਾ, 19 ਸਾਲ ਦੀ ਲੱਗਦੀ ਵੀ ਆ ਨਾ, 19 ਸਾਲ ਦੀ ਲੜਕੀ ਆ ਜੋ ਹੈਗੀ, ਇੰਡੀਆ ਤੋਂ ਆਈ ਸੀ ਆਪਣੇ ਹਸਬੈਂਡ ਦੇ ਨਾਲ, ਅਤੇ ਜੀ ਇਹਨੂੰ ਛੁਰੇ ਦੇ ਨਾਲ, ਚਾਕੂ ਦੇ ਨਾਲ ਇਹਦੀ ਹੱਤਿਆ ਕੀਤੀ ਗਈ। ਇਹਦੀ ਹੱਤਿਆ ਕੀਤੀ ਗਈ ਜੀ, ਮੈਂ ਤੁਹਾਨੂੰ ਦੱਸ ਦਿੰਦਾ ਕੀ ਹੋਇਆ। ਸੰਡੇ ਅਕਤੂਬਰ 29 ਨੂੰ ਜੀ 4:15 ਵਜੇ ਇਹਦੇ ਹਸਬੈਂਡ ਸਾਹਿਲ ਸ਼ਰਮਾ ਨੇ 999 ਫੋਨ ਕੀਤਾ ਅਤੇ ਆਪ ਕਿਹਾ ਪੁਲਿਸ ਵਾਲਿਆਂ ਨੂੰ ਕਿ ਮੈਂ ਆਪਣੀ ਤੀਵੀਂ ਮਾਰਤੀ, ਐਸ਼ ਵਾਈ ਇਨ ਕ੍ਰੋਇਡਨ। ਅਫਸਰ ਉੱਥੇ ਗਏ ਅਤੇ ਉਹਨ ਮਹਿਕ ਸ਼ਰਮਾ ਦੀ ਸੀ ਉੱਥੇ, ਤਾਂ ਉੱਥੇ ਜੋ ਸੀਗੇ ਬਹੁਤ ਖਤਰਨਾਕ ਜੋ ਸੀਗੇ, ਧੌਣ ਨੂੰ ਉਹਦੀ ਨੂੰ ਨਾਈਫ ਦੇ ਨਾਲ, ਛੁਰੇ ਨਾਲ ਸਟੈਪ ਵੂਨ ਸੀਗੇ। ਉਹ ਜੀ ਉਸੇ ਵੇ ਉੱਥੇ ਹੀ ਮਰ ਗਈ 20 ਮਿੰਟਾਂ ਬਾਅਦ, ਜੋ ਹੈਗੀ 4:30 ਵਜੇ। ਨਵੀਂ ਆਈ ਸੀ ਇੰਡੀਆ ਤੋਂ ਆਪਣੇ ਪ੍ਰਾਹੁਣੇ ਦੇ ਨਾਲ। ਆ ਜੋ ਹੈਗਾ ਆ ਸਾਹਿਲ ਸ਼ਰਮਾ, ਇਹਨੂੰ ਅਰੈਸਟ ਕੀਤਾ ਗਿਆ। ਇਹਨੂੰ ਵੀ ਹਸਪਤਾਲ ਲੱਗੇ ਕਿ ਉਹਦੇ ਸਿਰ 'ਤੇ ਵੀ ਸੱਟ ਲੱਗੀ ਹੋਈ ਸੀ।
ਇਹ ਜੀ 31 ਤਰੀਕ ਨੂੰ ਇਹ ਕਸਟਡੀ 'ਚ ਆਇਆ। ਇਹਨੂੰ ਮਰਡਰ ਦਾ ਚਾਰਜ ਲਾਇਆ ਕਿ ਤੂੰ ਆਪਣੀ ਤੀਵੀਂ ਨੂੰ ਹੱਤਿਆ ਕੀਤੀ। ਪੋਸਟਮਾਰਟਮ ਦੀ ਟੀਮ ਜੋ ਹੈਗੀ ਉਹਨਾਂ ਨੇ ਦੇਖਿਆ ਜੀ ਮਹਿਕ ਤਾਂ ਮਰੀ ਕਿ ਉਹਦੇ ਇੱਥੇ ਨਾਈਫ ਰਿਪੀਟਡਲੀ ਮਾਰਿਆ ਗਿਆ ਗਲ ਦੇ ਵਿੱਚ। ਸ਼ਰਮਾ ਜੀ ਕਿੰਗਸਟਨ ਕਰਾਊਨ ਕੋਰਟ ਦੇ ਵਿੱਚ ਫਰਵਰੀ 8 ਨੂੰ ਪੇਸ਼ ਕੀਤਾ ਗਿਆ, ਹੁਣੀ ਜਿਹੜਾ ਗਈ ਹੈ, ਤੇ ਇਹ ਮੰਨ ਗਿਆ ਜੀ ਮੈਂ ਆਪਣੀ ਵਾਈਫ ਮਾਰੀ ਹੈ। ਡਿਟੈਕਟਿਵ ਨੇ ਜੋ ਸੀਗਾ ਕੇਸ ਤੇ ਕਿਹਾ ਜੀ ਇਹਦੇ ਸਾਹਿਲ ਦੇ ਐਕਸ਼ਨ ਨੇ ਇੱਕ ਪੂਰੀ ਫੈਮਿਲੀ ਤਬਾਹ ਕਰ ਦਿੱਤੀ। ਸੋ ਇੱਕ ਧੀ ਨੂੰ ਕਿਸੇ ਦੀ ਧੀ ਨੂੰ ਮਾਰ ਸਕਿਆ। ਇਹ ਸਿਰਫ ਕਿਉਂ ਮਾਰੀ ਹੈ ਸਿਰਫ ਇਹੀ ਜਾਣਦਾ, ਨਾ ਇਹ ਵਜ੍ਹਾ ਦੱਸੀ ਨਾ ਇਹ ਰੀਜ਼ਨ ਦੱਸਿਆ ਕਿ ਮੈਂ ਕਿਉਂ ਮਾਰੀ ਆਪਣੀ ਵਾਈਫ। ਸੋ ਉਹ ਜੀ ਹੁਣ ਇਹਦਾ ਟਰਾਇਲ ਨਹੀਂ ਹੋਊਗਾ, ਆਪੇ ਹੀ ਮੰਨ ਗਿਆ ਕਿ ਜੀ ਮੈਂ ਗਿਲਟੀ ਹਾਂ। ਹੁਣ ਇਹਨੂੰ ਸਜ਼ਾ ਜੋ ਹੋਣੀ ਆ 26 ਅਪ੍ਰੈਲ ਨੂੰ ਪਤਾ ਲੱਗੇਗਾ। ਦੇਖੋ ਜੀ ਤੁਸੀਂ ਆਪਸ ਵਿੱਚ ਤੁਹਾਡੀ ਨਹੀਂ ਬਣਦੀ ਤਾਂ ਤੁਸੀਂ ਸੈਪਰੇਟ ਹੋ ਜਾਓ, ਤੁਹਾਡੀ ਰੋਜ਼ ਦੀ ਟੈਂ ਖਤਮ ਹੋ ਜਾਏਗੀ। ਜੇ ਤੁਸੀਂ ਇਸ ਹੱਦ ਤੱਕ ਪਹੁੰਚ ਗਏ ਆ ਕਿ ਤੁਸੀਂ ਇੱਕ ਦੂਜੇ ਦੀ ਜਾਨ ਦੇ ਦੁਸ਼ਮਣ ਬਣ ਗਏ ਆ, ਰਾਈਟ, ਦੈਟਸ ਨਾਟ ਗੁੱਡ ਫॉर ਯੂ। ਇਹਨੂੰ ਸਾਡੇ ਟੌਕਸਿਕ এনवायरमेंट, ਟੌਕਸਿਕ ਕੀ ਫੇਟਲ এনवायरमेंट ਹੈ। ਸੋ ਬਹੁਤ ਲੜਾਈਆਂ ਹੁੰਦੀਆਂ ਘਰ ਤੇ ਬਹੁਤ ਲੋਕਾਂ ਦੇ ਪੈਚਅਪ ਹੁੰਦੇ ਆ, ਬਟ ਜੋ ਹੈਗੇ ਆ ਇਸ ਹੱਦ ਤੱਕ ਹੋ ਜਾਵੇ ਕਿ ਜੀ ਕੋਈ ਕਿਸੇ ਨੂੰ ਮਾਰਨ ਨੂੰ ਚੱਲ ਜਾਵੇ, ਦੈਨ ਉਹ ਤਾਂ ਜੀ ਤੁਸੀਂ ਸਟੈਪ ਬੈਕ ਕਰੋ ਔਰ ਸੋਚੋ ਤੁਹਾਡਾ ਕੋਈ ਹੱਕ ਨਹੀਂ ਬਣਦਾ ਕਿ ਤੁਸੀਂ ਕਿਸੇ ਦੀ ਜਾਨ ਲਓ। ਤਾਂ ਆਪਾਂ ਨੂੰ ਵੀ ਜੇ ਇਹ ਚੀਜ਼ਾਂ ਸੁਣਦੇ ਹਾਂ ਆਪਾਂ ਤਾਂ ਦੇਖਦੇ ਹਾਂ ਸਾਡੇ ਨੈਕਸਟ ਡੋਰ ਹੁੰਦੇ ਆ, ਸਾਡਾ ਫਰਜ਼ ਬਣਦਾ ਜੀ ਪੁਲਿਸ ਨੂੰ ਤੁਸੀਂ ਫੋਨ ਕਰੋ। ਕਾਸ਼ ਉਸ ਵੇਲੇ ਜਾਂ ਜਿਸ ਵੇਲੇ ਪਹਿਲਾਂ ਲੜਾਈਆਂ ਹੁੰਦੀਆਂ ਕੋਈ ਇਹਨਾਂ ਦਾ ਪੜੋਸੀ ਪੁਲਿਸ ਨੂੰ ਫੋਨ ਕਰ ਦਿੰਦਾ ਤਾਂ ਸ਼ਾਇਦ ਇਹ ਲੜਕੀ ਦੀ ਲਾਈਫ ਬਚ ਜਾਂਦੀ ਹੈ ਨਾ। ਪਰ ਲੜਦੇ ਹੋਣੇ ਜੀ ਹੋ ਪੜੇ ਲੈ ਇਹਨਾਂ ਸਾਨੂੰ ਕੀ ਆ, ਲੈ ਇਹ ਤਾਂ ਰੋਜ਼ ਲੜਦੇ। ਪਰ ਐਕਚੁਅਲੀ ਇਹ ਹੋ ਪਰੇ ਨਾਲ ਪਤਾ ਨਹੀਂ ਕਿੰਨੀਆਂ ਜਾਨਾਂ ਗਈਆਂ। ਇਹ ਇਕੱਲੀ ਨਹੀਂ, ਇਹ ਇੰਗਲੈਂਡ ਦੇ ਵਿੱਚ ਪਿਛਲੇ ਕੁਝ ਸਾਲਾਂ ਤੋਂ ਬਹੁਤ ਲੜਕੀਆਂ ਮਰਦੀਆਂ ਤੇ ਬਹੁਤ ਮਰੀਆਂ। ਤੁਸੀਂ ਚੇਤਾ ਹੋਊਗਾ ਤੁਹਾਨੂੰ ਪਿੱਛੇ ਇਹ ਕੇਸ ਨੇ ਇੱਕ ਬੰਦੇ ਨੇ ਤਾਂ ਲੂ ਕੇ ਆਪਣੀ ਵਾਈਫ ਨੂੰ ਉਹਦੇ ਟੁਕੜੇ ਕਰਕੇ ਉਹਨੂੰ ਬੈਂਚ ਪਾ ਦਿੱਤਾ ਸੀਗਾ, ਇੰਡੀਆ ਤੋਂ ਆਈ ਆਹ ਕਰਤਾ ਸੀਗਾ ਗਾਰਡਨ ਦੇ ਵਿੱਚ, ਲੂ ਤਾਂ ਸੀ ਉਹਦੇ ਟੁਕੜੇ ਜਿੱਦਾਂ ਕਬਾਬ ਕਰੀਦਾ ਤੇ ਉਹਨੂੰ ਪਾ ਦਿੱਤਾ ਸੀ ਬੈਂਚ ਦੇ ਵਿੱਚ। These are real issues and real problems. Yeah, so this is, you got to as ਚੀਜ਼ ਤੋਂ we got to do something about this as a community, and also ਸਾਨੂੰ ਅਵੇਅਰਨੈਸ ਇਸ ਚੀਜ਼ ਦੀ ਲਿਆਉਣੀ ਚਾਹੀਦੀ ਆ। ਆਲਸੋ ਜੇ ਕੋਈ ਵੀ ਔਰਤ ਆ ਤਾਂ ਉਹਨੂੰ ਲੱਗਦਾ ਕਿ ਮੇਰੀ ਜਾਨ ਨੂੰ ਖਤਰਾ ਹੈ ਜੀ, ਤੁਸੀਂ ਬਾਹਰ ਜਾ ਕੇ 999 ਫੋਨ ਕਰੋ ਜਾਂ ਆਪਣੇ ਗੁਆਂਢੀ ਨੂੰ ਕਿਸੇ ਜਾ ਕੇ ਕਹੋ ਜਾਂ ਰੋਡ 'ਚ ਜਾ ਕੇ ਤੁਸੀਂ ਕਹੋ ਕਿ ਜੀ ਮੇਰੀ ਜਾਨ ਨੂੰ ਖਤਰਾ ਆ, ਤੁਹਾਡੀ ਜਾਨ ਬਚ ਜਾਏਗੀ। ਉਸ ਵੇਲੇ ਕੁਛ ਨਹੀਂ ਪਤਾ ਹੁੰਦਾ ਜਦੋਂ ਕੋਈ ਤੈਸ਼ 'ਚ ਆਇਆ ਹੁੰਦਾ ਕਿ ਕੀ ਹੋਵੇ ਕੀ ਨਹੀਂ। ਸੋ ਪਲੀਜ਼ ਇਹਨੂੰ ਹੋ ਪਰੇ ਨਜ਼ਰਅੰਦਾਜ਼ ਨਾ ਕਰੀਏ ਤੇ ਇਸ ਚੀਜ਼ਾਂ ਨੂੰ ਸੀਰੀਅਸਲੀ ਲਈਏ ਤੇ ਜੇ ਕੋਈ ਮਦਦ ਮੰਗਦਾ ਤਾਂ ਉਹਨੂੰ ਜਾ ਕੇ ਮਦਦ ਕਰੀਏ। ਇਹ ਕਿਸੇ ਦੀ ਜਾਨ ਬਚਾ ਸਕਦੇ ਸੀ। 19 ਸਾਲ ਕੋਈ ਉਮਰ ਨਹੀਂ ਜੀ, ਔਰ ਇੱਦਾਂ ਦੀ ਮੌਤ ਮਾਰਨਾ ਜੋ ਹੈਗਾ ਆ ਇਹਨੇ ਬਰੂਟਲ ਡੈਥ। ਤਾਂ ਉਹ ਮਾਪੇ ਤੇ ਕੀ ਗੁਜ਼ਰਦੀ ਹੋਊਗੀ ਜਿਨ੍ਹਾਂ ਨੇ ਆਪਣੀ ਲੜਕੀ ਇੰਗਲੈਂਡ ਭੇਜੀ ਸੀ ਬੈਟਰ ਲਾਈਫ ਲਈ, ਤਾਂ ਉਹਦੀ ਆਉਂਦੀ ਹੱਤਿਆ ਕਰ ਦਿੱਤੀ, ਉਹਦੇ ਪ੍ਰਾਹੁਣੇ ਨਹੀਂ। ਸੋ ਤੁਸੀਂ ਦੇਖ ਰਹੇ ਆ ਜੀ ਦੇਸੀ ਕ੍ਰਾਈਮ ਵਾਚ UK ਤੋਂ। ਅੱਜ ਤਾਂ ਸੱਚੀ ਦੇਸੀ ਕ੍ਰਾਈਮ ਵਾਚ ਇੰਟਰਨੈਸ਼ਨਲ ਹੋ ਗਿਆ, ਜਿੱਥੇ ਵੀ ਆਪਣੇ ਲੋਕ ਜਾਂਦੇ ਆ ਝੰਡੇ ਗੱਡ ਦਿੰਦੇ ਆ। ਤੇ ਅਨਫੋਰਚੂਨੇਟਲੀ ਜੋ ਹੈਗਾ ਆ ਇਹ ਜੋ ਕ੍ਰਾਈਮ ਰਾਈਜ਼ ਕਰ ਰਿਹਾ, ਮੈਂ ਸੋਚਦਾ ਸੀ ਕਿ ਸ਼ਾਇਦ ਇਹ ਸ਼ੋਅ ਦੇਖ ਕੇ ਲੋਕ ਥੋੜਾ ਘਟੇ ਹੋ ਗਏ, ਪਰ ਮੇਰਾ ਖਿਆਲ ਕੰਪੀਟੀਸ਼ਨ ਲੱਗ ਗਈ ਕਿ ਕਿਹੜਾ ਹਰਜਾਬ ਦੇ ਸ਼ੋਅ ਤੇ ਆ ਸਕਦਾ ਜੀ ਵੱਡਿਆਂ ਨੰਬਰਾਂ 'ਚ, ਕਿ ਕਿਹੜਾ ਜੇਲ੍ਹ ਵੱਧ ਤੋਂ ਵੱਧ ਜਾ ਸਕਦਾ ਸੀ ਹੈ। ਕੋਈ ਹੁਣ ਮਾੜਾ ਮੋਟਾ ਹੱਥ ਤਾਂ ਪਾਉਂਦਾ ਹੀ ਨਹੀਂ, ਵੱਡੇ ਕੇਸ ਹੀ ਆਉਂਦੇ ਆ। ਤਾਂ ਆਪਾਂ ਹੋਰ ਵੀ ਕੇਸ ਸਮਾਂਗੇ ਵੱਡੇ ਜੋ ਹੈਗਾ ਆ। ਬ੍ਰੇਕ ਤੋਂ ਬਾਅਦ ਮਿਲਦੇ ਆ ਜੀ। ਡੋਂਟ ਗੋ ਅਵੇ, we'll be back straight away after these adverts for Desi Crimewatch International. GLS Solicitors is led by award-winning solicitor Harjap Bhangal. GLS Solicitors, when the experts need an expert. GLS Solicitors is led by award-winning solicitor Harjap Bhangal. GLS Solicitors, when the experts need an expert. ਸਾਲ ਦਾ ਮੁੰਡਾ ਇੰਡੀਆ ਤੋਂ ਆਇਆ ਸਟੂਡੈਂਟ ਵੀਜ਼ੇ ਤੇ ਯੁਵਰਾਜਪ੍ਰੀਤ ਨੂੰ 10.5 ਸਾਲ ਦੀ ਕੈਦ ਹੋਈ ਹੈ ਕੈਨੇਡਾ ਦੇ ਵਿੱਚ, ਕਿਉਂਕਿ ਜੀ ਉਹ ਟਰੱਕ 'ਚ
ਕੈਨੇਡਾ ਨੂੰ 100 ਕਿਲੋਗ੍ਰਾਮ ਕੋਕੇਨ ਦਾ ਲੈ ਕੇ ਆ ਰਿਹਾ ਸੀ। ਇੰਡੀਆ ਵਿੱਚ ਬੈਠੇ ਬੈਠੇ ਕੈਨੇਡਾ ਦਾ ਨਾਂ ਲੈ ਕੇ ਰੁਪਈਆਂ ਤੇ ਡਾਲਰਾਂ 'ਚ ਨੋਟ ਛਾਪਦੇ। ਕਿਸ ਤਰ੍ਹਾਂ ਸਕੀਮ ਤੁਹਾਨੂੰ ਦੱਸਦਾ। ਦੇਖੋ, 2 ਲੋਕ ਫੜੇ ਗਏ ਜੀ ਬਿਹਾਰ ਤੋਂ। ਇੱਕ ਇੰਡੀਅਨ ਮੁੰਡਾ ਜੋ ਕਿ ਅਮਰੀਕਾ ਗਿਆ ਸੀ ਜੀ, ਉਹਨੂੰ 51 ਮਹੀਨਿਆਂ ਦੀ ਜੇਲ੍ਹ ਹੋਈ ਆ, ਨਾਲੇ ਡਿਪੋਰਟ ਦੇ ਆਰਡਰ ਲੱਗੇ ਆ ਜੀ। ਹੁਣ ਇੱਕ ਤੀਵੀਂ ਤੋਂ $1.5 ਲੱਖ ਦੀ ਫਰੋਡ ਕੀਤਾ, ਤੇ ਰਲ ਮਿਲਾ ਕੇ ਸਿਆਣਿਆਂ ਤੋਂ ਬਜ਼ੁਰਗਾਂ ਤੋਂ ਅਮਰੀਕਨਾਂ ਤੋਂ $1.2 ਮਿਲੀਅਨ ਜੋ ਕਿ $12 ਲੱਖ ਹੈਗਾ ਅਮਰੀਕਨੀ, ਉਹ ਉਹਨਾਂ ਨੇ ਕੀਤਾ ਜੀ। 19 ਸਾਲ ਦੀ ਲੜਕੀ ਆ ਜੋ ਹੈਗੀ ਇੰਡੀਆ ਤੋਂ ਆਈ ਸੀ ਆਪਣੇ ਹਸਬੈਂਡ ਦੇ ਨਾਲ, ਤੇ ਜੀ ਇਹਨੂੰ ਛੁਰੇ ਦੇ ਨਾਲ, ਚਾਕੂ ਦੇ ਨਾਲ ਇਹਦੀ ਹੱਤਿਆ ਕੀਤੀ ਗਈ। ਇੱਕ 28 ਸਾਲ ਦੇ ਬੰਦੇ ਨੇ, ਬੰਦਾ ਤਾਂ ਆਪਾਂ ਬਹੁਤ ਲੂਸਲੀ ਯੂਜ਼ ਕਰੀਦਾ, ਦਰਿੰਦਾ ਕਹਿ ਸਕਦੇ ਹਾਂ। ਇਹ ਜੀ ਕੀ ਕੀਤਾ ਜੀ, ਇਨ 2020 'ਚ ਇੱਕ 16 ਸਾਲ ਦੀ ਲੜਕੀ ਨੂੰ ਇਹਦਾ ਬਲਾਤਕਾਰ ਕੀਤਾ ਲੜਕੀ ਦਾ। ਇੱਕ ਜੀ ਜੋ ਹੈਗਾ ਫਰਨੀਚਰ ਵੇਚਣ ਵਾਲਾ ਬੰਦਾ ਆਸਿਫ ਸਾਬਰ 35 ਸਾਲਾਂ ਦਾ, ਇਹ ਜੀ ਦੂਜਿਆਂ ਫਰੈਂਡਾਂ ਦੇ ਬਿਹਾਫ ਤੇ ਡਰਾਈਵਿੰਗ ਟੈਸਟ ਬੈਠਣ ਲੱਗ ਪਿਆ। ਹਾਂਜੀ ਸੱਜਣੋ, ਹੁਣ ਆਈ ਅਮਰੀਕਾ ਦੀ ਖਬਰ ਤੁਹਾਡੇ ਲਈ ਆ ਰਹੀ ਆ। ਤੁਹਾਨੂੰ ਚੇਤਾ ਹੋਊਗਾ ਫਸਟ ਹਾਫ ਵਿੱਚ ਮੈਂ ਕਾਫੀ ਤੁਹਾਨੂੰ ਦੱਸਿਆ ਸੀ ਕਿ ਫਰੋਡ ਹੋ ਰਹੇ ਆ, ਪਰ ਸਾਡੇ ਇੰਡੀਅਨ ਜੋ ਹੈਗੇ ਹਾਈ ਟੈਕ ਦੇ ਵਿੱਚ ਹਟਦੇ ਨਹੀਂ ਹੈਗੇ, ਤੇ ਬਿਹਾਰੀ ਪੰਜਾਬੀ ਸਾਰੇ ਆ ਚੁੱਕੇ ਆ ਜੀ। ਹੁਣ ਐਤਕੀ ਆ ਰਹੇ ਹੈਗੇ ਆ ਸਾਡੇ ਹਰਿਆਣੇ ਵਾਲੇ। ਸੋ ਹਰਿਆਣਵੀ ਦੇਖੋ, ਚਲੋ ਪੰਜਾਬ ਹੀ ਹੁੰਦਾ ਸੀ ਉਹ ਵੀ ਇੱਕ ਟਾਈਮ ਤੇ, ਚਲੋ ਤਾਂ ਹੀ ਫਿਰ ਕੱਢੇ ਹੋਣੇ ਇਹ ਪੰਜਾਬ ਤੋਂ, ਰਾਈਟ। ਇੱਕ ਇੰਡੀਅਨ ਮੁੰਡਾ ਜੋ ਕਿ ਅਮਰੀਕਾ ਗਿਆ ਸੀ ਜੀ, ਉਹਨੂੰ 51 ਮਹੀਨਿਆਂ ਦੀ ਜੇਲ੍ਹ ਹੋਈ ਆ, ਨਾਲੇ ਡਿਪੋਰਟ ਦੇ ਆਰਡਰ ਲੱਗੇ ਆ ਜੀ। ਹੁਣ ਇੱਕ ਤੀਵੀਂ ਤੋਂ $1.5 ਲੱਖ ਦੀ ਫਰੋਡ ਕੀਤਾ, ਤੇ ਰਲ ਮਿਲਾ ਕੇ ਸਿਆਣਿਆਂ ਤੋਂ ਬਜ਼ੁਰਗਾਂ ਤੋਂ ਅਮਰੀਕਨਾਂ ਤੋਂ $1.2 ਮਿਲੀਅਨ ਜੋ ਕਿ $12 ਲੱਖ ਹੈਗਾ ਅਮਰੀਕਨੀ, ਉਹ ਉਹਨਾਂ ਨੇ ਕੀਤਾ ਜੀ। ਉਹਦਾ ਨਾਂ ਜੀ ਹੈਗਾ ਆ ਸੁਖਦੇਵ ਵੈਦ ਆਫ ਹਰਿਆਣਾ। ਸੁਖਦੇਵ ਵੈਦ, ਯੂ ਆਰ ਨਾਓ ਇਨ ਦ ਕੈਦ। ਸੋ ਤੁਸੀਂ ਹੋ ਗਏ ਜੀ ਕੈਦ ਦੇ ਵਿੱਚ, ਵੈਦ ਤੋਂ ਕੈਦ ਹੋ ਗਿਆ ਜੀ। ਦੇਖੋ ਬਾਹਲਾ ਨਹੀਂ ਫਰਕ ਪਿਆ। ਉਹਨਾਂ ਨੇ ਕਿਹਾ ਦੇਖੋ ਸਾਊਂਡ ਤੁਹਾਡੇ ਸਰਨੇਮ ਦਾ ਸੇਮ ਹੀ ਰਹੂਗਾ, ਸਿਰਫ ਇੱਕ ਦੋ ਅੱਖਰ ਬਦਲਨੇ ਆ, ਹੈ ਨਾ। ਤਾਂ ਦੇਖੋ ਜੀ ਕੀ ਕੀਤਾ ਜੀ, ਇੰਟਰਨੈਸ਼ਨਲ ਕੰਪਿਊਟਰ ਹੈਕਿੰਗ ਸਕੀਮ ਦੇ ਵਿੱਚ ਉਹਨਾਂ ਨੇ ਬਜ਼ੁਰਗਾਂ ਨੂੰ ਟਾਰਗੇਟ ਕੀਤਾ। ਇਹ ਜੋ ਹੁੰਦਾ ਆ ਸਕੈਮ ਜੋ ਹੁੰਦਾ ਆ, ਇਹਨੂੰ ਸਾਡੇ ਫੈਂਟਮ ਸਕੈਮ ਜੋ ਹੈਗਾ, ਐਂਡ ਯੂ ਗੋਣਾ ਥਿੰਕ ਰਾਈਟ ਇਹ ਕੀ ਹੁੰਦਾ, ਵਾਟਸ ਅ ਫੈਂਟਮ ਸਕੈਮ। ਮੈਂ ਤੁਹਾਨੂੰ ਦੱਸਦਾ ਜੀ ਕੀ ਹੁੰਦਾ ਆ। ਦਿਸ ਇਜ਼ ਅ ਸਕੈਮ ਜੋ ਫੈਂਟਮ ਹੈਕਰ, ਉਹਦੇ ਵਿੱਚ ਇੰਪੋਸਟਰ ਟੈਕ ਪਾ ਕੇ ਈਮੇਲਾਂ ਦੇ ਉੱਤੇ ਜਾਂ ਵੈਬਸਾਈਟਾਂ ਦੇ ਉੱਤੇ ਉਹ ਤੁਹਾਡਾ ਕੋਡ ਵਰਡ ਐਂਡ ਤੁਹਾਡਾ ਨੇਮ ਵਗੈਰਾ ਲੈ ਲੈਂਦੇ ਆ, ਅਤੇ ਤੁਹਾਡੇ ਬੈਂਕ 'ਚੋਂ ਇਲੈਕਟ੍ਰੋਨਿਕਲੀ ਪੈਸੇ ਜੋ ਹੈਗੇ ਆ ਕੱਢ ਲੈਂਦੇ ਹੁੰਦੇ ਆ। ਸੋ ਉਹ ਇੱਕ ਬਹੁਤ ਸਫਿਸਟੀਕੇਟਿਡ ਕ੍ਰਾਈਮ ਹੈਗਾ ਆ। ਇਹ ਵੈਦ ਨੇ ਜੀ ਇਹ 1.2 ਮਿਲੀਅਨ ਜੋ ਹੈਗੇ ਬਜ਼ੁਰਗਾਂ ਦੇ ਜੋ ਸੇਵਿੰਗ ਸੀਗੇ, ਕਿਸੇ ਨੇ ਕਾਰ ਲਈ ਰੱਖੇ ਸੀਗੇ, ਕਿਸੇ ਨੇ ਰਿਟਾਇਰਮੈਂਟ ਲਈ ਰੱਖੇ ਸੀਗੇ, ਬੱਚਿਆਂ ਦੀ ਪੋਤਿਆਂ ਦੀ ਪੜ੍ਹਾਈ ਲਈ ਰੱਖੇ ਹੋ ਸੀ, ਉਹ ਜੀ ਪੈਸੇ ਖਾ ਗਿਆ ਇਹ। ਸੋ ਇਹ ਜਾਣ ਬੁੱਝ ਕੇ ਟਾਰਗੇਟ ਕਰਦੇ ਆ ਸਿਆਣਿਆਂ ਨੂੰ ਹੈਗੇ ਆ। ਸੋ ਇਹਦੇ ਵਿੱਚ ਜੀ ਜੋ ਹੈਗਾ ਆ ਬੜਾ ਇਹਨਾਂ ਨੇ FBI ਨੇ ਫਿਰ ਇਹਨੂੰ ਜਦੋਂ ਪਤਾ ਲੱਗਾ ਇਹਦੇ ਮਗਰ ਪੈ ਪਏ, ਅਤੇ ਇਹਦੇ ਵਿੱਚ ਉਹਨਾਂ ਨੇ ਇਹੀ ਕਿਹਾ ਕਿ ਜੀ ਪੁਲਿਸ ਨੇ ਡੋਂਟ ਅਲਾਓ ਐਨੀਵਨ ਐਕਸੈਸ ਟੂ ਯੋਰ ਕੰਪਿਊਟਰ, ਯੋਰ ਬੈਂਕ ਅਕਾਊਂਟਸ, ਯੋਰ ਪਰਸਨਲ ਇਨਫੋਰਮੇਸ਼ਨ। ਐਂਡ ਉਹਦੇ ਵਿੱਚ ਇਹ ਵੀ ਕਹਿੰਦੇ ਆ ਜੀ ਕਿ ਜਿਹੜੇ ਲੋਕ ਬਾਹਰੋਂ ਆਉਂਦੇ ਆ, ਅਮਰੀਕਾ ਵਾਲੇ ਕਹਿੰਦੇ ਆ ਕਿ ਜੀ ਇਹ ਸਾਡੇ ਹੌਸਪਿਟੈਲਿਟੀ ਦਾ ਫਾਇਦਾ ਉਠਾਉਂਦੇ ਆ ਅਤੇ ਇੰਟਰਨੈਟ ਫਰੋਡ ਕਰਦੇ ਹੈਗੇ ਆ। ਇਹਦੇ ਵਿੱਚ ਜੀ ਜੇ ਤੁਸੀਂ ਸੋਚਿਆ ਕਿ ਜੀ 1.12 ਲੱਖ ਆਲਰੇਡੀ $1.2 ਮਿਲੀਅਨ ਫਰੋਡ ਕਰ ਲਿਆ ਸੀ, ਫਿਰ ਇਹਨੂੰ ਫਸਾਇਆ ਕਿੱਦਾਂ, ਰਾਈਟ। ਐਂਡ ਰਿਮੈਂਬਰ, ਲਾਲਚ ਬੁਰੀ ਬਲਾ। ਸੋ ਚੋਰ ਜੋ ਹੁੰਦਾ ਕਦੇ ਰੱਜਦਾ ਨਹੀਂ, ਅਤੇ ਜਿਹਨੂੰ ਨੇਚਰ ਤੋਂ ਫਰੋਡ ਹੀ ਹੁੰਦਾ, ਭਾਵੇਂ ਚੋਰ ਨੂੰ ਤੁਸੀਂ ਨਾ ਇੰਗਲੈਂਡ ਦੇ ਥਰੋਨ 'ਤੇ ਵੀ ਬਿਠਾ ਦਿਓ, ਰਹਿੰਦਾ ਤਾਂ ਚੋਰ ਹੀ ਆ, ਉਹਦੀ ਨੇਚਰ ਉਹੀ ਰਹਿੰਦੀ ਆ। What the FBI did when they found out is they made the woman who he'd done 150 grand of contact him again and said, look, I still got 50,000 in my account. So ਉਹ ਜਿਹੜੀ ਤੀਵੀਂ ਤੋਂ ਇਹਨਾਂ ਨੇ 1.5 ਲੱਖ ਮੰਗਿਆ ਸੀ ਨਾ, ਪੁਲਿਸ ਨੇ ਰਲ ਕੇ ਉਹਨੂੰ ਕਿਹਾ ਕਿ ਤੂੰ ਉਹਨੂੰ ਕੰਟੈਕਟ ਕਰ, ਤੇ ਕਿਹਾ ਹਾਲੇ ਮੇਰੇ ਕੋਲ 50,000 ਰੁਪਇਆ। ਉਹ ਜੀ ਆ ਗਿਆ ਫਰੋਡ ਕਰਨ, ਅਤੇ ਬਸ ਉੱਥੋਂ ਫਿਰ ਫਸਾ ਲਿਆ FBI ਨੇ, ਤਾਂ ਉਹਨੂੰ ਫੜ ਕੇ ਜੀ, ਅਤੇ ਤੁਸੀਂ ਦੇਖਿਆ ਹੀ ਹੁਣ ਸੁਖਦੇਵ ਵੈਦ ਇਜ਼ ਇਨ ਦ ਕੈਦ। ਤਾਂ ਹੁਣ ਉਹਨਾਂ ਨੇ ਕਿਹਾ ਆਪਾਂ ਤੈਨੂੰ ਡਿਪੋਰਟ ਕਰਨਾ, ਪਰ ਪਹਿਲਾਂ 51 ਮਹੀਨੇ ਜੇਲ੍ਹ 'ਚ ਕੱਟੂਗਾ ਜੀ।
ਤੇ ਉਸ ਤੋਂ ਬਾਅਦ ਇੱਥੇ ਆਰਡਰ ਲਾਇਆ ਕਿ ਜੀ ਜੇ ਤੂੰ ਛੁੱਟਣਾ ਆ ਤੇ ਜੇ ਤੂੰ ਚਾਹੁੰਦਾ ਕਿ ਜਿਹੜੇ ਮੁਲਕ ਤੈਨੂੰ ਭੇਜੀਏ ਹੈ ਨਾ ਬਾਇਜ਼ਤ ਤਾਂ ਉਹ ਜਿਹੜੇ 12 ਲੱਖ ਤੋਂ ਲੈ ਉਹ ਮੁੜ ਕੇ ਦੇ so he has to pay the 1.2 million dollars back he's gonna get deported yeah ਬੇਇੱਜ਼ਤੀ ਵਾਧੂ ਦੀ ਇੰਡੀਆ ਗਏ ਨੂੰ ਉੱਥੇ ਸਵਾਗਤ ਹੋਣਾ ਤੇ ਜਿਹੜਾ 51 ਮਹੀਨੇ ਉਹਨੂੰ ਹੁਣ ਪਿਆਰ ਮਿਲਣਾ ਇਨਸਾਈਡ in American prisons they're the worst like you know you've seen them American History X Shawshank Redemption ਆ ਚੀਜ਼ਾਂ ਤੁਸੀਂ ਦੇਖੀਆਂ ਕਿੱਦਾਂ ਨਾਈਸਲੀ ਹੁੰਦਾ ਉਹਨਾਂ ਨਾਲ ਕਿੱਦਾਂ ਪਿਆਰ ਬਹੁਤ ਕਰਦੇ ਜੀ ਉੱਥੇ ਜੇਲ੍ਹਾਂ 'ਚ ਕੀ ਦੱਸੀਏ ਤੁਹਾਨੂੰ ਹਾਂ ਪਿਆਰ ਬਹੁਤ ਕਰਦੇ ਆ ਤੇ ਮਸੀਂ ਤੇ ਨਾਲੇ ਇੰਡੀਅਨ ਤਾਂ ਮਸੀਂ ਨੋਵਲਟੀ ਆਈਟਮ ਹੁੰਦਾ ਇੰਡੀਅਨ ਤਾਂ ਮਸੀਂ ਆਉਂਦਾ ਕਿ ਬਾਕੀ ਤੁਸੀਂ ਦੇਖ ਸਕਦੇ ਆ ਕਿ ਬਾਕੀ ਕੌਮਾਂ ਦੇ ਨਸਲਾਂ ਦੇ ਤਾਂ ਕਾਫੀ ਹੁੰਦੇ ਉੱਥੇ ਪਰ ਜਦੋਂ ਬਿਰਲਾ ਇੰਡੀਅਨ ਆਉਂਦਾ ਉਹ ਤਾਂ ਉਹ ਗੱਲ ਹੋ ਗਈ ਜਿੱਦਾਂ ਕਟਰੀਨਾ ਕੈਫ ਕਿਤੇ ਕਬੱਡੀ ਟੂਰਨਾਮੈਂਟ ਚੱਲ ਜਾਵੇ ਉਹ ਗੱਲ ਆ ਜੀ ਉਹਨਾਂ ਨੂੰ ਫਿਰ ਉਹ ਕਰਦੇ ਜੀ ਹੱਟ ਵੀ ਬਹੁਤ ਵੀ ਇੰਡੀਅਨ ਆ ਚਲੋ ਇੰਨਾ ਇੰਜੋਏ ਕਰਦੇ ਆ ਸੋ ਐਲਡਰਲੀ ਵਨਸ ਅਗੇਨ ਬਚੋ ਜੀ ਇਹਨਾਂ ਨੂੰ ਪਤਾ ਕਿ ਜਿਹੜੇ ਸਿਆਣੇ ਹੁੰਦੇ ਉਹਨਾਂ ਕੋਲ ਪੈਸੇ ਚਾਰ ਹੁੰਦੇ ਆ ਇਹ ਲੋਕ ਤੁਹਾਡੇ ਪੈਸਿਆਂ ਦੇ ਮਗਰ ਪਿਓ ਆ ਇਹਨਾਂ ਤੋਂ ਬਚੋ ਉਹ ਵੀ ਟੈਕਨੋਲੋਜੀ ਦੇ ਬੇਸਿਸ 'ਤੇ ਜੇ ਸਾਨੂੰ ਟੈਕਨੋਲੋਜੀ ਚਲਾਉਣੀ ਨਹੀਂ ਆਉਂਦੀ ਜੀ ਬਜ਼ੁਰਗਾਂ ਨੂੰ ਮੈਂ ਕਹਿੰਦਾ ਫ੍ਰੀ ਕਲਾਸਾਂ ਲੱਗਦੀਆਂ ਤੁਹਾਡੇ ਲੋਕਲ ਕਾਉਂਸਲ ਵਿੱਚ ਲੋਕਲ ਲਾਇਬ੍ਰੇਰੀ ਦੇ ਵਿੱਚ ਜਿੱਥੇ ਤੁਸੀਂ ਕੰਪਿਊਟਰ ਸਿੱਖ ਸਕਦੇ ਆ ਜਿੱਥੇ ਤੁਹਾਨੂੰ ਇਹ ਸਾਰੀ ਨੌਲੇਜ ਦਿੰਦੇ ਆ there are free adult learning classes for computers for Windows for MacBooks for WhatsApp iPhones you name it there are free classes if you're over 65 ਤਾਂ ਉਹ ਤੁਸੀਂ ਜਾਓ ਤਾਂ ਵਰਤੋ ਤਾਂ ਤੁਹਾਨੂੰ ਪਤਾ ਲੱਗੇਗਾ ਜੀ ਕਿ ਕੀ ਕੁਛ ਹੈਗਾ ਕੀ ਕੁਛ ਨਹੀਂ ਤੇ ਇਹ ਚੀਜ਼ਾਂ ਤੋਂ ਤੁਸੀਂ ਜੋ ਹੈਗੇ ਆ ਬਚੋ ਦੇਖੋ ਜੀ ਤੇ ਭਾਵੇਂ ਹਰਿਆਣਵੀ ਹੋਵੇ ਬਿਹਾਰੀ ਹੋਵੇ ਪੰਜਾਬੀ ਹੋਵੇ ਇਹ ਜੀ ਇੰਡੀਅਨ ਬੜੇ ਤੇਜ਼ ਆ ਜਦੋਂ ਫਰੋਡ ਕਰਨ ਇਹ ਲਾ ਜੂਗੇ ਸਾਰਾ ਕੁਛ ਤੁਹਾਡਾ ਹਾਂ ਇਹ ਤਾਂ ਤੁਹਾਡਾ ਲੁੱਟ ਕੇ ਲੈ ਜੂਗੀ ਬਚੋ ਇਹਨਾਂ ਤੋਂ ਬਾਕੀ ਇੰਡੀਅਨਸ ਨੂੰ ਬੈਡ ਨੇਮ ਦਿੰਦੇ ਆ they give ਬਾਕੀ ਇੰਡੀਅਨਸ a bad name they give NRIs a bad name they you know and people look at us differently because they think oh it's one of your lot they shouldn't do but they do and we just sit there and let people just go whole buddy and let people get away with it one day that whole buddy Sanuki is going to turn around to bite us and when it does then everyone else is going to say whole buddy Sanuki and that's the tragedy of it so please prevent this from happening educate your parents educate them how to be aware of this and you've got to start telling the elderly just to stop trying to cuddle everyone and bring everyone in and treat everyone like their sons and daughters ਸਾਡੇ ਬਜ਼ੁਰਗਾਂ 'ਚ ਨਾ ਕਿਉਂਕਿ ਉਹ ਸਾਨੂੰ ਭੋਲੇ ਸਾਦੇ ਆ ਪਰ ਆਪਾਂ ਉਹਨਾਂ ਵੱਲ ਦੇਖਦੇ ਕਿ ਤੁਸੀਂ ਭੋਲੇ ਆ ਜਣਾ ਖਾਣਾ ਵੀ ਕੋਈ ਆਇਆ ਹੋਊਗਾ ਉਹਨੂੰ ਪੁੱਤ ਬਣਾ ਲੈਂਦੇ ਧੀ ਬਣਾ ਲੈਂਦੇ ਆ ਜਾਂ ਘਰ ਦਾ ਭੇਤ ਦੱਸ ਦਿੰਦੇ ਜੀ ਤੇ ਆ ਮਜਾਉਣੇ ਤਾਂ ਹੁੰਦੇ ਭਾਂਡੇ ਚਾਰ ਪੁੱਤ ਧੀ ਕਹਿ ਕੇ ਅਗਲੀ ਦੇਖ ਲੈਂਦੀ ਕਿ ਘਰ 'ਚ ਕੀ ਅਗਲਾ ਦੇਖ ਲੈਂਦਾ ਇਹ ਬਹੁਤ ਕੇਸ ਹੋ ਰਹੇ ਆ ਸੋ ਉਹਦੇ ਵਿੱਚ ਆਪਾਂ ਬਚੋ ਜੀ ਕਿਉਂਕਿ ਉਹ ਜ਼ਮਾਨੇ ਨਹੀਂ ਰਹੇ ਜੋ 90-80 ਸਾਲ ਪਹਿਲਾਂ ਸੀਗੇ ਇਹ ਜ਼ਮਾਨਾ ਜੋ ਹੈਗਾ ਬਹੁਤ ਫਾਸਟ ਹੈ ਜੀ ਇਹ ਤਾਂ ਤੁਹਾਡੇ ਹੱਥ ਮਿਲਾ ਕੇ ਘੜੀ ਵੀ ਲਾ ਕੇ ਲੈ ਜੂਗੇ ਆਪਾਂ ਬਚੀਏ ਐਂਡ ਖਾਸ ਤੌਰ 'ਤੇ ਸਾਈਬਰ ਕ੍ਰਾਈਮ ਤੋਂ ਹੁਣ ਆਪਾਂ ਇੱਕ ਇੱਦਾਂ ਦੇ ਕ੍ਰਾਈਮ ਬਾਰੇ ਕਰਦੇ ਹਾਂ ਜੋ ਕਿ ਜ਼ਿਆਦਾ ਔਨ ਦਾ ਰਾਈਜ਼ ਹੈ ਅਤੇ ਉਹਦੇ ਕਰਕੇ ਆਪਣੀ ਕਮਿਊਨਿਟੀ ਕਾਫੀ ਆਈ ਹੋ ਖਬਰਾਂ ਦੇ ਵਿੱਚ ਉਹ ਹੈਗਾ ਜੀ ਬਲਾਤਕਾਰ ਜਾਂ ਰੇਪ ਇੱਕ 28 ਸਾਲ ਦੇ ਬੰਦੇ ਨੇ ਬੰਦਾ ਤਾਂ ਆਪਾਂ ਬਹੁਤ ਲੂਸਲੀ ਯੂਜ਼ ਕਰੀਦਾ ਦਰਿੰਦਾ ਕਹਿ ਸਕਦੇ ਹਾਂ ਵੈਸ਼ੀ ਕਹਿ ਸਕਦੇ ਹਾਂ 5 ਫਰਵਰੀ 2024 ਨੂੰ ਮੁਹੰਮਦ ਮੁਗਲ ਤੁਸੀਂ ਦੇਖ ਰਹੇ ਆ ਬਾਬਰੀਆਂ ਇਹ ਵਾਲਾ ਜੋ ਹੈਗਾ ਆ ਹੇਅਰ ਸਟਾਈਲ ਬਣਾਇਆ ਇਹਨੂੰ ਸਜ਼ਾ ਦਿੱਤੀ ਗਈ ਇਹਨੂੰ 9 ਸਾਲ ਦੀ ਜੇਲ੍ਹ ਦਿੱਤੀ ਗਈ ਹੈ ਜੀ ਮੈਨਚੈਸਟਰ ਦੇ ਵਿੱਚ ਇਹ ਜੀ ਕੀ ਕੀਤਾ ਜੀ 2020 'ਚ ਇੱਕ 16 ਸਾਲ ਦੀ ਲੜਕੀ ਨੂੰ ਜੀ ਫੇਸਬੁੱਕ 'ਤੇ ਮੈਸੇਜ ਭੇਜਣ ਲੱਗ ਪਿਆ ਸੋ ਉਹ 15 ਸਾਲ ਦੀ ਸੀ ਉਸ ਵੇਲੇ ਜੀ ਉਹ ਕਾਫੀ ਆਪਸ ਵਿੱਚ ਗੱਲ ਕਰਦੇ ਰਹੇ ਫਿਰ ਉਹਨੇ ਕਿਹਾ ਜੀ ਮੈਨੂੰ ਆ ਕੇ ਮਿਲ ਉਹ 2020 ਅਪ੍ਰੈਲ ਦੇ ਵਿੱਚ ਇਹਨੂੰ ਲੈ ਗਿਆ ਜੀ ਕੁੜੀ ਨੂੰ ਐਡਰੈਸ 'ਤੇ ਉਹਨੂੰ ਨਸ਼ਾ ਕੀਤਾ ਕੈਨੇਬਿਸ ਦਾ ਭੰਗ ਦਾ ਜੋ ਹੁੰਦਾ ਹਾਂਜੀ ਫਿਰ ਕਹਿੰਦੇ ਜੀ ਭੰਗ ਪੀ ਸਕਦੇ ਆ ਕਈ ਕਿ ਭੰਗ ਲੈ ਪੀ ਲਓ ਭੰਗ ਉਹਨ ਫਿਰ ਇਹਨੂੰ ਲੌਕ ਕਰਕੇ ਉਸ ਘਰ ਦੇ ਵਿੱਚ ਇਹਦਾ ਬਲਾਤਕਾਰ ਕੀਤਾ ਲੜਕੀ ਦਾ ਇਸ ਤੋਂ ਬਾਅਦ ਜੀ ਮੈਸੇਜ ਕਰਦਾ ਰਿਹਾ ਉਹਨੂੰ ਕੰਟੀਨਿਊ ਟੂ ਮੈਂ ਸੋ ਆਫਟਰ ਹੀਜ਼ ਰੇਪਡ ਹਰ he continues to message her on Instagram and then he says look I want to meet you again but this time round the girl she'd already been in contact with the police and she was in fear for her safety
and she asked the guy and ਕਿਹਾ ਇਸ ਵੇਲੇ ਦੂਜੀ ਵਾਰੀ ਨਾ ਪੁਲਿਸ ਨਾਲ ਰਾਬਤਾ ਆਲਰੇਡੀ ਸੀ ਲੜਕੀ ਤੇ ਇਹ ਕਹਿੰਦੀ ਜੀ ਇੱਕ ਐਡਰੈਸ ਮੇਰੇ ਕੋਲ ਹੈਗਾ ਅੱਜ ਉੱਥੇ ਜਾਂਦੇ ਆ ਸੋ ਇਹ ਲੈ ਗਿਆ ਜੀ ਉੱਥੇ ਐਡਰੈਸ ਤੇ ਇਨ ਆਊਟ ਟ੍ਰੈਫਿਕ ਐਂਡ ਪੁਲਿਸ ਨੂੰ ਕੰਟੈਕਟ ਕਰਤਾ ਪੁਲਿਸ ਉੱਥੇ ਬੈਠੇ ਸੀਗੇ ਜਦੋਂ ਇਹ ਆਇਆ ਉਸ ਐਡਰੈਸ ਤੇ ਇਹ ਤਾਂ ਬੜੇ ਖੁਸ਼ ਹੋ ਕੇ ਕਿ ਜੀ ਮੈਂ ਕਰੂੰਗਾ ਬਲਾਤਕਾਰ ਇਹਨੂੰ ਉੱਥੇ ਜੀ ਉਹਦੇ ਸਵਾਗਤ ਲਈ ਅਸਲੀ ਸਹੁਰੇ ਸੀਗੇ ਪੁਲਿਸ ਵਾਲੇ ਤੇ ਇਹਨੂੰ ਅਰੈਸਟ ਕਰ ਲਿਆ ਅੰਡਰ ਸੈਕਸ਼ਨ 49 ਆਫ ਦ ਚਿਲਡਰਨ ਪ੍ਰੋਟੈਕਸ਼ਨ ਐਕਟ ਇਹਨਾਂ ਨੇ ਪੁਲਿਸ ਵਾਲਿਆਂ ਨੇ ਕਾਫੀ ਇਨਵੈਸਟੀਗੇਸ਼ਨ ਕੀਤਾ ਕਾਫੀ ਇਹਨਾਂ ਨੇ ਫੋਰੈਂਸਿਕ ਐਵੀਡੈਂਸ ਇਕੱਠਾ ਕੀਤਾ ਤੇ ਇਹਨੂੰ ਤਾਂ ਇਹਦੀ ਕਨਵਿਕਸ਼ਨ ਹੋਈ ਰੇਪ ਦੀ 4 ਸਾਲ ਬਾਅਦ ਸੋ ਪੁਲਿਸ ਨੇ ਕਿਹਾ ਲੁੱਕ ਵੀ ਵਾਂਟ ਟੂ ਥੈਂਕ ਦ ਵਿਕਟਿਮ ਫॉर ਕਮਿੰਗ ਫੋਰਵਰਡ ਇਹ ਜੋ ਸੀਗਾ ਬੰਦਾ ਮੁਗਲ ਐਂਡ ਜੀ ਛੋਟੀ ਬੱਚਿਆਂ ਦੇ ਉੱਤੇ ਆਪਣੇ ਹਵਸ ਦੇ ਉੱਤੇ ਲਈ ਉਹਨਾਂ 'ਤੇ ਸ਼ਿਕਾਰ ਕਰਦਾ ਸੀਗਾ ਇਹ ਜਾਣ ਕੇ ਉਹ ਬੱਚਿਆਂ ਦੇ ਮਗਰ ਪੈਂਦਾ ਸੀਗਾ ਜੋ ਕਿ ਇਹਨੂੰ ਪਤਾ ਕਿ ਜੀ ਇਕੱਲੀਆਂ ਹੋ ਗਈਆਂ ਤੇ ਉਹਨਾਂ ਨੂੰ ਪਹਿਲਾਂ ਵਿਸ਼ਵਾਸ ਦਿਵਾਉਂਦਾ ਸੀ ਕਿ ਮੈਂ ਤਾਂ ਬਹੁਤ ਚੰਗਾ ਬੰਦਾ ਮੈਂ ਤੁਹਾਡਾ ਦੋਸਤ ਹਾਂ ਇਹਨੂੰ ਗਰੂਮਿੰਗ ਸਾਦੇ ਇਟਸ ਕਾਲਡ ਗਰੂਮਿੰਗ ਉਹਦੇ ਵਿੱਚ ਜੀ ਇਹਨਾਂ ਜਦੋਂ ਇਹਦਾ ਟਰਾਇਲ ਹੁੰਦਾ ਸੀ ਇਹਨੇ ਕੁਛ ਨਹੀਂ ਆਪਣੀ ਗਲਤੀ ਮੰਨੀ ਇਹ ਜੀ ਕਹਿੰਦਾ ਮੈਂ ਨਹੀਂ ਕੁਛ ਗਲਤ ਕੀਤਾ ਉਹਨੇ ਨਹੀਂ ਸੋਚਿਆ ਮੈਂ ਕਿੱਦਾਂ ਛੋਟੀ ਜਿਹੀ ਬੱਚੀ ਦਾ ਫਾਇਦਾ ਉਠਾਇਆ ਸੋ ਤਾਂ ਇਹਨੂੰ ਜੀ 9 ਸਾਲ ਜੋ ਹੈਗਾ ਹੋਏ ਗਰੂਮਿੰਗ ਜੋ ਹੈਗਾ ਆ ਇੱਕ ਬਹੁਤ ਖਤਰਨਾਕ ਚੀਜ਼ ਆ ਕੁਛ ਲੋਕ ਇੱਦਾਂ ਦੇ ਦਰਿੰਦੇ ਆ ਜੀ ਉਹ ਤੁਹਾਡੇ ਬੱਚਿਆਂ ਨੂੰ ਸ਼ਿਕਾਰ ਬਣਾਉਂਦੇ ਆ ਆਪਣੀ ਹਵਸ ਦਾ ਉਹ ਪਹਿਲਾਂ ਤਾਂ ਤੁਹਾਡੇ ਬੱਚਿਆਂ ਨੂੰ ਚੋਰੀ ਮਿਲਦੇ ਆ ਕੰਟੈਕਟ ਕਰਦੇ ਆ ਇੰਟਰਨੈਟ 'ਤੇ ਟਿਕਟੋਕ 'ਤੇ ਇੰਸਟਾਗ੍ਰਾਮ 'ਤੇ ਫੇਸਬੁੱਕ 'ਤੇ ਕਈ ਵਾਰ ਤਾਂ ਉਹਨਾਂ ਨੂੰ ਫੋਨ ਵੀ ਲੈ ਕੇ ਦਿੰਦੇ ਆ ਤਾਂ ਕਿ ਤੁਹਾਡੇ ਚੋਰੀ ਛੁਪੇ ਤੁਹਾਡੇ ਪਤਾ ਤੋਂ ਬਿਨਾਂ ਉਹ ਨਾਲ ਗੱਲ ਕਰ ਸਕਣ ਫਿਰ ਉਹਨਾਂ ਨੂੰ ਉਹੀ ਬੱਚਿਆਂ ਨੂੰ ਆਪਣੇ ਮਾਂ-ਬਾਪ ਦੇ ਖਿਲਾਫ ਕਰਦੇ ਆ ਕਿ ਜੀ ਲੈ ਤੇਰੇ ਮਾਪੇ ਤੇਰਾ ਅੱਛਾ ਇੰਟਰਸਟ ਨਹੀਂ ਚਾਹੁੰਦੇ ਉਹਨਾਂ ਨੂੰ ਕੀ ਪਤਾ ਮੈਂ ਤੇਰਾ ਫਰੈਂਡ ਆ ਤਾਂ ਉਹਨਾਂ ਨੂੰ ਮਤਲਬ ਵਿਸ਼ਵਾਸ ਤੋੜਦੇ ਆ ਫਿੱਕ ਪਾਉਂਦੇ ਆ ਮਾਪੇ ਤਾਂ ਔਲਾਦ ਦੇ ਬੱਚਿਆਂ ਨੂੰ ਫਿਰ ਉਹਨਾਂ ਨੂੰ ਵਿਸ਼ਵਾਸ ਦਿਲਾਉਂਦੇ ਬੱਚੀ ਨੂੰ ਕਿ ਤੂੰ ਤਾਂ ਇਕੱਲੀ ਰਹਿ ਗਈ ਮੈਂ ਹੀ ਹਾਂ ਤੇਰੇ ਕੋਲ ਆਮ ਦੀ ਓਨਲੀ ਪਰਸਨ ਹੂ ਕੈਨ ਬੀ ਹੇਅਰ ਆਮ ਦੀ ਓਨਲੀ ਵਨ ਯੂ ਕੈਨ ਟਰਸਟ ਫਿਰ ਉਹਨਾਂ ਨੂੰ ਨਸ਼ਿਆਂ 'ਤੇ ਅਡਿਕਟ ਕਰਾ ਕੇ ਹੈ ਨਾ ਕਿ ਬੱਚਾ ਤਾਂ ਮਾਪੇ ਤੋਂ ਬਾਹਰ ਹੋਇਆ ਹੁੰਦਾ ਤੇ ਉਹਨਾਂ ਦਾ ਫਿਰ ਗਲਤ ਫਾਇਦਾ ਉਠਾਉਂਦੇ ਆ ਆਪ ਉਹਨਾਂ ਦਾ ਬਲਾਤਕਾਰ ਕਰਕੇ ਆਪਣੇ ਦੋਸਤਾਂ ਤੋਂ ਵੀ ਉਹਨਾਂ ਦਾ ਬਲਾਤਕਾਰ ਕਰਾਉਂਦੇ ਆ ਤੇ ਕਈ ਵਾਰ ਤਾਂ ਜੋ ਬੱਚੀਆਂ ਹੈਗੀਆਂ ਇਹ ਐਕਚੁਅਲੀ ਜੋ ਹੈਗੀਆਂ ਆ ਪ੍ਰੋਸਟੀਟਿਊਟ ਬਣ ਜਾਂਦੀਆਂ ਹੁੰਦੀਆਂ ਸੋ ਇਹਨਾਂ ਦਾ ਪ੍ਰੋਸਟੀਟਿਊਸ਼ਨ ਕਰਦੇ ਆ ਇਹਨਾਂ ਦਾ ਧੰਦਾ ਕਰਾਉਂਦੇ ਆ ਤੇ ਉਹਨਾਂ ਤੋਂ ਕਮਾਉਂਦੇ ਵੀ ਇਹ ਲੋਕ ਇੱਦਾਂ ਦੇ ਘਟੀਆ ਇਨਸਾਨ ਆ ਸਾਡੀ ਕਮਿਊਨਿਟੀ ਦੇ ਵਿੱਚ ਜੋ ਰਹਿ ਰਹੇ ਆ ਇੱਦਾਂ ਦੇ ਬੰਦੇ ਆ ਇਹ ਤਾਂ ਤੁਸੀਂ ਘਰ ਬੈਠੇ ਹੋਣੇ ਯੂ ਮਸਟ ਬੀ ਐਂਗਰੀ ਇਨ ਯੂ ਫਿਕਿੰਗ ਤਾਂ ਵੱਢਣ ਵਾਲੇ ਆ ਐਂਡ ਆਈ ਟੈਲ ਯੂ ਆਈ ਵੁਡਨਟ ਡਿਸਐਗਰੀ ਵਿਦ ਯੂ ਬਿਕੋਜ਼ ਇਹ ਜੋ ਲੋਕ ਹੈਗੇ ਆ ਕਿਸੇ ਦੇ ਸਕੇ ਨਹੀਂ ਇਹ ਤੁਹਾਡੀ ਕਮਿਊਨਿਟੀ 'ਚ ਹੀ ਰਹਿ ਰਹੇ ਆ ਕਈ ਤੁਹਾਨੂੰ ਭਾਈ ਸਾਹਿਬ ਵੀ ਸੱਦਦੇ ਆ ਕਈ ਤੁਹਾਨੂੰ ਮੰਮੀ ਡੈਡੀ ਵੀ ਸੱਦਦੇ ਆ ਅੰਕਲ ਆਂਟੀ ਵੀ ਸੱਦਦੇ ਆ ਪਰ ਐਕਚੁਅਲੀ ਇਹਨਾਂ ਦੇ ਦਿਮਾਗ 'ਚ ਕੀ ਚੱਲ ਰਿਹਾ ਹੁੰਦਾ ਕਿਸੇ ਨੂੰ ਨਹੀਂ ਪਤਾ ਔਰ ਇੱਦਾਂ ਦੇ ਕੁੱਤੇ ਲੋਕ ਹੁੰਦੇ ਆ ਆਪਾਂ ਇਹ ਕਹਿ ਸਕਦੇ ਆ ਕਿ ਇਹਨਾਂ ਦੀ ਅੱਖ ਤੁਹਾਡੇ ਬੱਚਿਆਂ 'ਤੇ ਹੁੰਦੀ ਆ ਔਰ ਬੱਚੇ ਉਹ ਵੀ ਜੋ ਅੰਡਰ ਏਜ ਹੋਣ 14 ਸਾਲ ਦੇ ਕਿ ਉਸ ਵੇਲੇ ਬੱਚੇ ਨੂੰ ਬੜੀ ਅਕਲ ਨਹੀਂ ਹੁੰਦੀ ਦੁਨੀਆ ਨਹੀਂ ਦੇਖੀ ਹੁੰਦੀ ਸੋ ਉਹ ਇਸ ਚੀਜ਼ ਦਾ ਫਾਇਦਾ ਉਠਾਉਂਦੇ ਆ ਇਹਨੂੰ ਗਰੂਮਿੰਗ ਸੱਦਦੇ ਆ ਜੀ ਗਰੂਮਿੰਗ ਸੱਦ ਕੇ ਇਹਨਾਂ ਦਾ ਬਿਲਕੁਲ ਜੋ ਹੈਗਾ ਆ ਵਿਸ਼ਵਾਸ ਜਿੱਤ ਕੇ ਫਿਰ ਜੀ ਤੁਹਾਤੋਂ ਅਲੱਗ ਕਰਕੇ ਉਹਨਾਂ ਨੂੰ ਬਿਲਕੁਲ ਆਈਸੋਲੇਟ ਕਰਦੇ ਆ ਐਸ ਅ ਕੀ ਫੈਕਟਰ ਟੂ ਗਰੂਮਿੰਗ ਦੇ ਆਈਸੋਲੇਟ these kids from their friends and their families so these kids won't talk to their school friends, they won't be talking to their families, they isolate them. Then they say, look, I'm the only person you can trust. Then that person has nowhere to go because he thinks mum and dad ain't going to talk to me because I wasn't nice to them. My school friends don't want to know me. Yeah? This is what they do. And ਇਹ ਬੜੀ ਜੋ ਹੈਗੀ ਹੈ ਗਲਤ ਗੱਲ ਹੈ ਜੀ ਇਹ ਸਾਡੇ ਕਮਿਊਨਿਟੀ 'ਚ ਹੈਗੇ ਸਾਨੂੰ ਪਤਾ ਵੀ ਆ ਕਈਆਂ ਨੂੰ ਕਿ ਇਹ ਬੰਦੇ ਹੈ ਕੌਣ ਕੋਈ ਤੁਹਾਡਾ ਫਰੈਂਡ ਹੋਵੇ ਉਹ 14-15 ਸਾਲ ਦੀ ਬੱਚੀ ਨੂੰ ਲੈ ਕੇ ਘੁੰਮ ਰਿਹਾ ਹੋਊਗਾ ਤੁਹਾਨੂੰ ਪਤਾ ਨਹੀਂ ਗੱਲ ਕੀ ਆ ਪਤਾ ਹੀ ਆ ਨਾ ਉਹ ਤੁਸੀਂ ਸਾਡਾ ਫਰਜ਼ ਬਣਦਾ ਰਿਪੋਰਟ ਕਰਨ ਲਈ ਕਿਉਂਕਿ ਸਾਡੇ ਬੱਚਿਆਂ ਨੂੰ ਕਰਦੇ ਆ ਈਵਨ ਜੇ ਕਿਸੇ ਹੋਰ ਦੀ ਵੀ ਬੱਚੀ ਆ ਉਹ ਬੱਚੀਆਂ ਨਹੀਂ ਹੈਗੀਆਂ ਗੋਰਿਆਂ ਦੀ ਬੱਚੀਆਂ ਨਹੀਂ ਹੈਗੀਆਂ ਬੱਚੀਆਂ ਹੈਗੀਆਂ ਉਹ ਜਿੰਨੀ ਸਾਡੀ ਬੱਚੀਆਂ ਉਨੇ ਹੀ ਉਹਨਾਂ ਦੀ ਬੱਚੀਆਂ ਸੋ ਆਪਾਂ ਜੇ ਕਰਾਂਗੇ ਜੀ ਇਹ ਲੋਕ ਸਾਡੀ ਕਮਿਊਨਿਟੀ ਦੇ ਵਿੱਚ ਇੱਕ ਨਹੀਂ ਆਪ ਭਰੇ ਪਏ ਮੇਰੇ ਕੋਲ ਕਾਗਜ਼ ਇੱਦਾਂ ਦੇ ਕੇਸਾਂ ਦੇ ਭਰੇ ਪਏ and we need to do something we need to out these people
We need to make sure these people get arrested. We need to make sure these people never get let out of jail. They can't live amongst us. We can't have them living in our communities, going to the same spaces that we go to. ਇਹ ਸਾਡੇ ਗੁਰਦੁਆਰੇ ਮੰਦਿਰ ਮਸਜਿਦ ਚਰਚਾਂ ਨੂੰ ਜਾਂਦੇ ਆ, ਸਾਡੇ ਫੈਮਲੀਆਂ 'ਚ ਜਾਂਦੇ, ਸਾਡੀ ਪਾਰਟੀਆਂ ਅਟੈਂਡ ਕਰਦੇ ਆ, ਇੱਦਾਂ ਦੇ ਲੋਕ ਆ ਇਹ ਤੇ ਬੜੇ ਮਿੱਠੇ ਬਣਦੇ ਆ। ਐਕਚੁਅਲੀ ਇਹਨਾਂ ਦੇ ਮਨ 'ਚ ਜਿੰਨੀ ਈਵਲ ਹੁੰਦੀ ਪੈਦਾ ਨਾ, ਕੋਈ ਇਹਦਾ ਮੁਕਾਬਲਾ ਨਹੀਂ ਹੁੰਦਾ, ਬਰਾਬਰੀ ਨਹੀਂ ਹੁੰਦੀ। So worst type of crime to do, crimes against children, worst type. So ਮੈਂ ਤਾਂ ਇਹੀ ਚਾਹੁੰਦਾ ਜੀ ਆਪਾਂ ਇਕੱਠੇ ਹੋ ਕੇ ਸਾਰੇ ਜੋ ਦਰਿੰਦੇ ਆ ਇਹਨਾਂ ਨੂੰ ਫੜਾਈਏ, ਕਿ ਇਹ ਸਾਡੀ ਕਮਿਊਨਿਟੀ ਨੂੰ ਇੱਦਾਂ ਦੀ ਘਟੀਆਂ ਚੀਜ਼ਾਂ ਵਿੱਚ ਬਦਨਾਮ ਕਰਦੇ ਆ। ਇਹ ਕੋਈ ਚੋਰੀ ਨਹੀਂ, ਇਹ ਕੋਈ ਫਰਾਡ ਨਹੀਂ, ਟੈਕਸ ਫਰਾਡ, ਇਹ ਕੋਈ ਬੈਨੀਫਿਟ ਫਰਾਡ ਨਹੀਂ ਹੈਗਾ, ਇਹ ਬੱਚਿਆਂ ਦਾ ਬਲਾਤਕਾਰ ਆ। ਔਰ ਪਹਿਲਾਂ ਇਹ ਸ਼ੁਰੂ ਉਹ ਬੱਚਿਆਂ ਤੋਂ ਕਰਦੇ ਆ ਜਿਹੜੇ ਉਹਨਾਂ ਦੇ ਨਜ਼ਦੀਕ ਹੋਊਗੇ। ਸੋ ਪਲੀਜ਼ ਮੈਨਚੈਸਟਰ ਪੁਲਿਸ ਔਰ ਸਾਰੀ UK ਪੁਲਿਸ ਦਾ ਇਹੀ ਕਹਿਣਾ ਕਿ ਇਫ ਯੂ ਬੀਨ ਅ ਵਿਕਟਿਮ ਆਫ ਅਬਿਊਜ਼, it doesn't matter whether you've been a victim of abuse 20 years ago or whether you've been a victim of abuse recently. Please tell the police. Please reach out. If you can't tell the police, tell your teacher, tell your doctor, tell someone. It will save you. Don't be afraid and don't think that you're stuck in this trap. You're not. There's an easy way to get out. Inform the police. Make sure these people are put into jail. Make sure it doesn't happen to you again, and so it can't happen to anyone else again either. And please, when your kid tells you ਕਿ ਮੇਰੇ ਨਾਲ ਆ ਹੋਈ ਆ, believe them. Don't put them under a test, because there's a good chance that it has happened. Right, last story ਜੋ ਹੈਗੀ ਆ, ਕੋਈ ਖੂਨ ਖਤਰਾ ਨਹੀਂ, ਕੋਈ ਬਲਤਕਾਰ ਨਹੀਂ, ਕੋਈ ਜੁਗਾੜ ਵਾਲੀ ਸਟੋਰੀ ਆ। ਸੋ ਜੁਗਾੜ ਲਾਓ ਭਾਜੀ, ਹਰ ਚੀਜ਼ ਜੁਗਾੜ। ਭਾਜੀ ਅੰਗਰੇਜ਼ੀ ਆਉਂਦੀ ਆ? ਨਹੀਂ ਭਾਜੀ ਜੁਗਾੜ ਲਾਓ। ਤੁਸੀਂ ਕੋਈ ਡਰਾਈਵਿੰਗ ਲਾਇਸੈਂਸ ਪਾਸ ਕਰ ਸਕਦਾ? ਨਹੀਂ ਭਾਜੀ ਜੁਗਾੜ ਲਾਓ। ਜੁਗਾੜ ਦਾ ਤੁਹਾਨੂੰ ਮੈਂ ਦੱਸ ਦਿੰਦਾ ਅੰਤ ਕਿੱਥੇ ਪੈਂਦਾ ਹੁੰਦਾ। ਇੱਕ ਜੀ ਜੋ ਹੈਗਾ ਫਰਨੀਚਰ ਵੇਚਣ ਵਾਲਾ ਬੰਦਾ, ਆਸਿਫ ਸਾਬਰ, 35 ਸਾਲਾਂ ਦਾ, ਜੋ ਤੁਸੀਂ ਦੇਖ ਰਹੇ ਆ ਆਸਿਫ ਭਾਈ ਸਾਹਿਬ ਨੂੰ ਜੀ, ਇਹਨੇ ਕੀ ਕੀਤਾ ਜੀ, ਇਹ ਜੀ ਦੂਜਿਆਂ ਫਰੈਂਡਾਂ ਦੇ ਬਿਹਾਫ 'ਤੇ ਡਰਾਈਵਿੰਗ ਟੈਸਟ ਬੈਠਣ ਲੱਗ ਪਿਆ, ਉਹਨਾਂ ਦੀ ਥਿਓਰੀ ਕਰਨ ਲੱਗ ਪਿਆ। ਸੋ ਉਹ ਜੀ ਕੀਤਾ ਬਰਮਿੰਘਮ ਤੋਂ ਇਹ ਸਾਊਥ ਯਾਰਕਸ਼ਾਇਰ ਜਾਂਦਾ ਸੀਗਾ, ਸ਼ੈਫੀਲਡ ਤੇ ਡੌਨਕਾਸਟਰ, ਉਹਨਾਂ ਦੇ ਟੈਸਟ ਕਰਨ ਲਈ। ਸੋ ਇਹਨੇ ਕਹਿਣਾ ਜੀ ਮੈਂ ਤੁਹਾਡੇ ਲਈ ਟੈਸਟ ਕਰ ਦਿੰਦਾ। ਉਹਨਾਂ ਨੂੰ ਕੀ ਪਤਾ ਲੱਗਣਾ, 100 ਪਾਉਂਡ ਲੈਂਦਾ ਹੁੰਦਾ ਸੀ ਸੋ ਜਿਹਨਾਂ ਤੋਂ। ਲੇਕਿਨ ਇਹ ਗੱਲ ਹੋਈ ਕਿ ਮੈਂ ਜਿਹੜਾ ਟੈਸਟ ਸੈਂਟਰ 'ਤੇ ਸਟਾਫ ਹੈ, ਉਹਨੂੰ ਉੱਲੂ ਤਾਂ ਹੈ ਨਹੀਂ, ਤਾਂ ਉਹ ਜੀ ਇਹਦਾ ਦੇਖੀ ਜਾਵੇ ਤਾਂ ਇਹਨੂੰ ਇੱਕ ਦਿਨ ਕਹਿੰਦੇ ਯਾਰ ਪਛਾਣਦਾ ਹੈ ਬੰਦਾ, ਬੜੇ ਟੈਸਟ ਲੈਂਦਾ ਹੈ ਨਾ, ਕੀ ਕਰਦਾ। ਸੋ ਉਹ ਜੀ ਇਹਨੂੰ ਸਾਬਰ ਨੇ ਜੀ 3 ਹੋਰ ਟੈਸਟ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਪ੍ਰੋਵੀਜ਼ਨਲ ਯੂਜ਼ ਕਰਕੇ ਕਿ ਜੀ ਸ਼ਕਲ ਕਿਹੜਾ ਇੱਕੋ ਜਿਹੀ ਆ ਐਗਜ਼ਾਮ ਕਰਨ ਲਈ। ਲੇਕਿਨ ਜੀ ਇੱਕ ਤਾਂ ਐਗਜ਼ਾਮ ਕਰਤਾ ਸੀ ਮਾਰਚ 22 ਦੇ ਵਿੱਚ, ਪਰ ਜਦੋਂ ਅਕਤੂਬਰ 'ਚ ਗਿਆ 22 'ਚ, ਅਤੇ ਜੀ ਉਹ ਪਛਾਣ ਲਿਆ ਇਹਨੂੰ ਸਟਾਫ ਮੈਂਬਰ ਆਫ ਸਟਾਫ ਨੇ, ਤਾਂ ਉਹਨੇ ਜੀ ਪੁਲਿਸ ਸੱਦ ਲਈ। ਅਤੇ ਜੀ ਪੁਲਿਸ ਸੱਦੀ, ਅਤੇ ਪੁਲਿਸ ਤੋਂ ਆਉਣ ਤੋਂ ਪਹਿਲਾਂ ਜੀ ਇਹ ਭੱਜ ਗਿਆ, ਮੁੜ ਕੇ ਆਇਆ ਨਹੀਂ ਕਹਿੰਦੇ। ਫਿਰ ਜੀ ਇਹ ਗਿਆ ਸ਼ੈਫੀਲਡ ਟੈਸਟ ਸੈਂਟਰ, ਜਾਣੀ ਤੂੰ ਇੱਕ ਵਾਰੀ ਤੈਨੂੰ ਪਤਾ ਕਿ ਤੂੰ ਫੜ ਹੋਣ ਵਾਲਾ, ਸਬਰ ਨਹੀਂ ਆਇਆ, 100 ਪਾਉਂਡ ਲਈ ਇਹ ਗਿਆ ਜੀ ਟੈਸਟ ਕਰਨ। ਫਿਰ ਉੱਥੇ ਉਹਨਾਂ ਨੇ ਪੁਲਿਸ ਉਸੇ ਵਕਤ ਫਿਰ ਸੱਦ ਲਈ, ਉਹਨੂੰ ਪਤਿਆਪਤ ਹੋ ਗਈ ਕਿ ਆ ਜਾ, ਹਾਂ ਬਹਿ ਜਾ ਟੈਸਟ। ਇਹਦਾ ਇੰਟਰਵਿਊ ਹੋਇਆ, ਮੰਨ ਗਿਆ ਜੀ ਕਿ ਹਾਂ ਮੈਂ ਕੀਤਾ, ਮੈਂ ਫਰੋਡ ਕੀਤਾ ਜੀ। ਅਤੇ ਇਹ ਕਹਿੰਦਾ ਸੀ ਉਸ ਵੇਲੇ ਮੈਨੂੰ ਪੈਸਿਆਂ ਦੀ ਲੋੜ ਆ ਜੀ, ਅਤੇ 100 ਪਾਉਂਡ ਮੈਂ ਲੈਂਦਾ ਸੀ ਹਰ ਟਾਈਮ ਦੀ। ਅਤੇ ਜੱਜ ਨੇ ਇਹ ਕਿਹਾ ਕਿ ਜੋ ਤੂੰ ਕੀਤਾ ਬੜੀ ਖਤਰਨਾਕ ਚੀਜ਼ ਆ, ਤੂੰ ਉਹ ਬੰਦਿਆਂ ਨੂੰ ਲਾਇਸੈਂਸ ਦਵਾਏ ਜਿਨ੍ਹਾਂ ਨਾਲ ਪਾਸ ਹੀ ਨਹੀਂ ਹੋਏ, ਅਤੇ ਕੱਲ੍ਹ ਨੂੰ ਉਹ ਕਿਸੇ ਨੂੰ ਐਕਸੀਡੈਂਟ ਕਰ ਦਿੰਦੇ, ਕਿਸੇ ਨੂੰ ਮਾਰ ਦਿੰਦੇ, ਤਾਂ ਫਿਰ ਉਹਦਾ ਅੰਤ ਕੀ ਹੋਣਾ ਸੀ। ਤਾਂ ਉਹਦੇ ਲਈ ਤੂੰ ਰਿਸਪੋਂਸੀਬਲ ਹੋਣਾ ਸੀਗਾ। You're allowing people who are unfit to drive on a road drive on our roads, and therefore endanger other drivers who are also using the road. So ਉਹ ਕਹਿੰਦਾ ਸੀ ਇੱਕ ਵਾਰੀ ਜੇ ਕੀਤਾ ਹੁੰਦਾ it's bad enough, but you try to do it 3 times, which shows you didn't give a monkeys about it. So ਜੀ 2018 ਤੋਂ ਬਾਅਦ 190 ਬੰਦੇ ਇਸ ਫਰੋਡ 'ਚ ਫੜੇ ਗਏ ਆ, ਦੂਜੇ ਟੈਸਟ ਦੇ ਫਰੋਡ। 190 ਬੰਦੇ, ਆਪੇ ਦੇਖ ਲਓ, ਉਹਨਾਂ 'ਚੋਂ ਬਹੁਤ ਆਪਣੇ ਆ ਜੋ ਫੜੇ ਗਏ, ਐਂਡ ਉਹਨਾਂ ਨੂੰ ਜੇਲਾਂ ਹੋਈਆਂ। ਸੋ ਇਹ ਜੋ ਹੈਗਾ ਆ ਜੀ, ਆਪਾਂ ਨੂੰ ਬੰਦੇ ਹਟਦੇ ਨਹੀਂ, ਜੁਗਾੜ ਕਰਦੇ। ਤੁਸੀਂ ਕੰਮ ਕਰਾਉਣਾ, ਪਹਿਲਾਂ ਇੰਗਲਿਸ਼ ਟੈਸਟ ਦਾ ਜੁਗਾੜ ਜੀ ਹੁੰਦਾ ਨਹੀਂ, ਟੋਇਕ ਦਾ, ਹੁਣ ਆਹ ਦਾ ਜੁਗਾੜ ਡਰਾਈਵਿੰਗ ਟੈਸਟ ਦਾ।
ਜੁਗਾੜ ਦਾ ਅੰਤ ਬੁਰਾ ਹੀ ਹੁੰਦਾ। ਵਿੱਚੇ ਜਿਹੜਾ ਕਰਦਾ ਜੁਗਾੜ ਉਹ ਅੰਦਰ ਜਾਂਦਾ, ਵਿੱਚੇ ਜਿਹਨ ਕਰਾਇਆ ਉਹ ਅੰਦਰ ਜਾਂਦਾ। ਤੇ ਇਫ ਯੂ ਡੂ ਦ ਜੁਗਾੜ ਇਨ ਦ ਐਂਡ ਯੂ ਵਿਲ ਹੋ ਦ ਬਰਬਾਦ। ਸੋ ਆ ਚੇਤਾ ਰੱਖਿਓ ਤੁਸੀਂ ਜੋ ਹੈਗਾ ਆ। ਅੱਜ ਦੀ ਦੇਸੀ ਕ੍ਰਾਈਮ ਵਾਚ ਲਈ ਇੰਨਾ ਹੀ ਬਹੁਤ ਸੀ। ਦੇਸੀ ਕ੍ਰਾਈਮ ਵਾਚ ਇੰਟਰਨੈਸ਼ਨਲ। ਜੇ ਤੁਹਾਡੇ ਕੋਲ ਵੀ ਕੋਈ ਸਟੋਰੀ ਹੈਗੀ ਦੇਸੀ ਕ੍ਰਾਈਮ ਵਾਚ ਲਈ ਤਾਂ ਤੁਸੀਂ ਜੋ ਈਮੇਲ ਆ ਰਿਹਾ ਹੈਗਾ ਆ ਉੱਤੇ ਤੁਸੀਂ ਸਾਨੂੰ ਈਮੇਲ ਕਰ ਸਕਦੇ ਹੋ। ਵਿਲ ਟਰਾਈ ਟੂ ਹਾਈਲਾਈਟ ਯੋਰ ਸਟੋਰੀ ਜੋ ਹੈਗਾ ਆ ਉਹਦੇ ਵਿੱਚ। ਪਰ ਐਕਚੁਅਲੀ ਤੁਹਾਨੂੰ ਦੱਸਦੀ ਜਿੰਨੀਆਂ ਸਟੋਰੀਆਂ ਆਪਾਂ ਲੈਣਾ ਆ ਇਹ ਮੈਂ ਕੋਲੋਂ ਨਹੀਂ ਲਾ ਰਿਹਾ, ਇਹ ਸਾਰੀਆਂ ਆਲਰੇਡੀ ਅਖਬਾਰ 'ਚ ਆ ਚੁੱਕੀਆਂ। ਆਹ ਦੇਖੋ ਫਰਮ ਦ ਮਾਇਓ, ਦਿਸ ਵਨ ਫਰਮ ਦ BBC, ਆਹ ਜੋ ਹੈਗੀ ਆ there's another one from the BBC. So this is not something I make up or sitting here or giving you scoops. These are all stories that are available on the internet. And all it is ਸਿਰਫ ਸਾਡੀ ਕਮਿਊਨਿਟੀਆਂ 'ਚ ਨਹੀਂ ਆਈਆਂ ਬਿਕੋਜ਼ ਲੋਕ ਸੋਚਦੇ ਕਿ ਇਹ ਗੋਰਿਆਂ ਦੀ ਅਖਬਾਰਾਂ 'ਚ ਆਈਆਂ, ਸਾਨੂੰ ਕਿਹੜਾ ਪਤਾ ਲੱਗਣਾ ਆਪਣਿਆਂ ਨੂੰ। ਕਿ ਹੁਣ ਕਿਹੜਾ ਇੰਡੀਅਨ ਅਖਬਾਰਾਂ ਬਾਹਲੀਆਂ ਛਪਦੀਆਂ ਇੱਥੇ ਹੈ ਨਾ, ਹੁਣ ਤਾਂ ਇੰਟਰਨੈਟ ਦਾ ਜ਼ਮਾਨਾ ਆ। ਪਰ ਜ਼ਰੂਰੀ ਆ ਬਿਕੋਜ਼ ਲਾਈਕ ਆਈ ਸੈਡ these people live amongst us, they breathe amongst us, they come and meet us. We need to know who's doing the frauds and who isn't. So ਬਚੋ ਜੀ। ਐਂਡ ਇਹੀ ਅਰਦਾਸ ਕਰੋ ਜੀ, ਆਪਣੇ ਬੱਚਿਆਂ ਨੂੰ ਇਹੀ ਸਮਝਾਓ, ਤੁਸੀਂ ਵੀ ਆਪ ਸਮਝੋ ਕਿ ਰੱਬ ਕਰੇ ਕਿ ਤੁਸੀਂ ਦੇਸੀ ਕ੍ਰਾਈਮ ਵਾਚ ਤੇ ਕਦੇ ਫੀਚਰ ਨਾ ਹੋ। ਰੱਬ ਕਰੇ ਕਿ ਦੇਸੀ ਕ੍ਰਾਈਮ ਵਾਚ ਦੀ ਲੋੜ ਨਹੀਂ। ਇਹ ਨਹੀਂ ਕਿ ਜਿਹੜੀ ਚੀਜ਼ ਮੈਂ ਅੱਗੇ 6-6 ਮਹੀਨੇ ਕਰਦਾ ਸੀ ਉਹ ਹੁਣ ਹਰ ਮਹੀਨੇ ਕਰਨ ਦੀ ਲੋੜ ਪੈ ਗਈ। ਹੱਲੇ ਤਾਂ ਅੱਧੀਆਂ ਸਟੋਰੀਆਂ ਪਈਆਂ, ਆਹ ਦੇਖੋ ਨੈਕਸਟ ਮਹੀਨੇ ਦੀਆਂ ਪਹਿਲਾਂ ਹੀ ਜਮ੍ਹਾਂ ਹੋ ਗਈਆਂ। ਇਹ ਮਾਰਚ ਸੀਗੀਆਂ, ਇਹ ਅਪ੍ਰੈਲ ਦਾ ਮਾਲ ਹੱਲੇ ਪਿਆ। ਮੈਨੂੰ ਤਾਂ ਲੱਗਦਾ ਮੈਨੂੰ 2025 ਦਾ ਮਾਲ ਮੈਨੂੰ ਕਰਨਾ ਪੈਣਾ ਸ਼ੋਅ 6 months in advance। ਇਸ ਹਿਸਾਬ ਨਾਲ calm down people, ਕ੍ਰਾਈਮ ਤੁਸੀਂ ਘੱਟੇ ਕਰੋ, ਕੋਈ ਗੱਲ ਨਹੀਂ ਫਿਰ ਕਰ ਲਿਓ। ਜੇ ਜੇਲ੍ਹ ਤੁਸੀਂ ਜਾਣਾ ਆ ਤੇ ਕੋਈ ਗੱਲ ਨਹੀਂ, ਤੁਹਾਨੂੰ ਮੈਂ ਫ੍ਰੀ 'ਚ ਦਵਾ ਦਿੰਦਾ ਜੇਲ੍ਹ। ਸਾਰੀ ਦਿਹਾੜੀ ਉੱਥੇ ਜੇਲ੍ਹ ਹੀ ਜਾਈਦਾ ਆਪਣੇ ਵਿਚਾਰੇ ਮੁੰਡਿਆਂ ਨੂੰ ਛਡਾਉਣ, ਤੁਹਾਨੂੰ ਫ੍ਰੀ 'ਚ ਕਰਨਾ। ਜੇ ਜੇਲ੍ਹ ਦਾ ਤੁਸੀਂ ਟੇਸਟ ਲੈਣਾ ਨਾ, ਉਹ ਯੂ ਗੋਟ ਟੂ ਡੂ। ਕੱਚੇ ਆਲੂ ਰੱਖ ਲਿਓ ਮੋਰੇ, ਇੱਕ ਕੋਈ ਘੋੜੇ ਦਾ ਮੀਟ ਰੱਖ ਲਿਓ ਮੋਰੇ ਅਨਕੁਕਡ, ਤਾਂ ਉਹ ਤੁਸੀਂ ਖਾ ਲਓ 2-3 ਟਾਈਮਸ ਆਪਣੇ ਇੱਕ ਛੋਟੇ ਜਿਹੇ ਕਮਰੇ 'ਚ ਇੱਦਾਂ ਬੰਦ ਕਰ ਲਓ, ਬਿਨਾਂ TV ਤੋਂ, ਬਿਨਾਂ ਫੋਨ ਤੋਂ, ਬਿਨਾਂ ਮੋਬਾਈਲ ਤੋਂ, ਬਿਨਾਂ ਕੁਛ ਤੋਂ। ਇੱਕ ਲੋਹੇ ਦੀ ਲਾ ਲਓ ਲੈਟਰੀਨ ਜੋ ਹੁੰਦੀ ਆ, ਜਿਹਦਾ ਇੰਡੀਆ ਪੰਜਾਬ ਸਟਾਈਲ ਨਹੀਂ ਇੱਦਾਂ ਸਕੁਆਟਿੰਗ ਇੱਟਾਂ 'ਤੇ, ਉਹ ਕਰ ਲਓ। ਉਹ 7 ਦਿਨ ਕਰ ਲਓ, ਤੁਹਾਨੂੰ ਜੇਲ੍ਹ ਦੇ ਨਜ਼ਾਰੇ ਆ ਜਾਊਗੇ। ਹਾਂ ਸੋ ਇੰਨਾ ਹੀ ਬਹੁਤ ਹੈ ਜੀ। ਜੇ ਤੁਸੀਂ ਜੇਲ੍ਹ ਦਾ ਲੈਣ, ਜੇਲ੍ਹ ਨਾ ਜਾਓ, ਕੋਈ ਵਧੀਆ ਕੰਮ ਨਹੀਂ। ਕਮਿਊਨਿਟੀ ਦਾ ਨਾਂ ਰੋਸ਼ਨ ਕਰੋ, ਇਹਦੀ ਬੇਇੱਜ਼ਤੀ ਨਾ ਕਰੋ। ਨਾਲੇ ਸਾਡੇ ਉੱਤੇ ਮੈਲੀ ਅੱਖ ਨਾ ਪਵਾਓ, ਸਾਰਿਆਂ ਦੇ ਉੱਤੇ। ਤੁਸੀਂ ਇੱਕ ਕੋਈ ਬੁਰਾ ਕੰਮ ਕਰਦਾ, ਸਾਡਾ ਆਪਾਂ ਸਾਰੇ ਅੱਖ ਚਾਹੁੰਦੇ ਆ, ਕਾਨੂੰਨ ਬਦਲਦੇ ਆ। That was all for Desi Crimewatch International this month. We've got international as our first one, and we will see you next month, and I'll see you next week with another show of legal solutions. Until then, mere wala thonu saਰਿਆਂ ਨੂੰ ਸਤਿ ਸ਼੍ਰੀ ਅਕਾਲ। GLS Solicitors is led by award-winning solicitor Harjap Singh Bhangal. GLS Solicitors, when the experts need an expert.